ਸਸਿਕਾ ਵਿਜ਼ਨ ਪੰਜਾਬ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਵਿਜ਼ਨ ਸਵੇਰਾ ਦੇ ਵਿੱਚ। ਜਿਸ ਤਰ੍ਹਾਂ ਅਸੀਂ ਹਰ ਰੋਜ਼ ਤੁਹਾਡੇ ਇੰਤਜ਼ਾਰ ਦੇ ਵਿੱਚ, ਇੰਤਜ਼ਾਰ ਦੇ ਲਈ ਤੁਹਾਡੇ ਬਹੁਤ ਜ਼ਿਆਦਾ ਅਸੀਂ ਉਤਸੁਕ ਹੁੰਦੇ ਹਾਂ, ਕਿਉਂਕਿ ਇੱਕ ਨਵੀਂ ਸਵੇਰ ਕੁਝ ਨਵੀਆਂ ਗੱਲਾਂ ਦੇ ਨਾਲ ਹੁੰਦੀ ਹੈ, ਕੁਝ ਨਵੇਂ ਸੁਪਨਿਆਂ ਦੇ ਨਾਲ ਹੁੰਦੀ ਹੈ। ਉਸੇ ਤਰ੍ਹਾਂ ਬਹੁਤ ਸਾਰੀ ਨਵੀਆਂ ਗੱਲਾਂ ਵਿਜ਼ਨ ਸਵੇਰਾ ਪ੍ਰੋਗਰਾਮ ਦੇ ਵਿੱਚ, ਨਵੇਂ ਵਿਸ਼ੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਔਰ ਮੇਰੇ ਨਾਲ, ਵੈਸੇ ਤੁਹਾਨੂੰ ਪਤਾ ਹੀ ਹੈ ਕਿ ਰਵੀ ਸੰਗਰਾ ਹੋਰ ਹੁੰਦੇ ਨੇ ਅਤੇ ਮੈਂ ਤੁਹਾਡੀ ਆਪਣੀ ਮਨਦੀਪ ਸਰਾਂ। ਰਵੀ, ਅੱਜ ਆਪਾਂ ਜੇਕਰ ਹੁਣ ਮੌਸਮ ਦੀ ਗੱਲ ਕਰੀਏ, ਕਿਉਂਕਿ ਆਪਾਂ ਵਿਚਾਰ ਵੀ ਪੇਸ਼ ਕਰਨਾ ਹੈ, ਪਰ ਥੋੜ੍ਹਾ ਹੁੰਦਾ ਨਾ ਵੀ ਮੌਸਮ ਵੀ ਸਾਡੇ ਗੱਲਾਂ ਬਾਤਾਂ ਨੂੰ ਪ੍ਰਭਾਵਿਤ ਕਰ ਜਾਂਦਾ ਹੈ ਨਾ। ਔਰ ਅੱਜ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ, ਬੜਾ ਵਧੀਆ ਸੀਗਾ, ਔਰ ਵੈਸੇ ਵੀ ਥੋੜ੍ਹੀ ਹੁਣ ਗਰਮੀ ਹੋ ਗਈ ਹੈ। ਹਾਂ, ਪਰ ਮੌਸਮ ਸੁਬਹਾ ਸੁਬਹਾ ਤਾਂ ਸੋਹਣਾ ਹੀ ਹੁੰਦਾ ਤਕਰੀਬਨ ਹੀ, ਪਰ ਆ ਪਿੱਛੇ ਜੇ ਹੁਣ 2-3 ਦਿਨ ਬਾਰਿਸ਼ ਹੋਈ ਹੈ, ਚੰਡੀਗੜ੍ਹ ਦੇ ਵਿੱਚ ਹੋਈ ਹੈ, ਪੰਜਾਬ ਦੇ ਵੀ ਕੁਛ ਇਲਾਕਿਆਂ ਦੇ ਵਿੱਚ ਹੋਈ ਹੈ, ਤਾਂ ਗਰਮੀ ਤੋਂ ਕਿਤੇ ਨਾ ਕਿਤੇ ਰਾਹਤ ਮਿਲੀ ਹੈ। ਪਰ ਜਿਹੜੀ ਧੁੱਪ ਹੈ ਉਹ ਆਪਣੇ ਟਾਈਮ 'ਤੇ ਆ ਕੇ ਉਹ ਸਿਖਰ 'ਤੇ ਜਾਂਦੀ ਹੈ, ਪੂਰਾ ਆਪਣਾ ਜੋਬਨ 'ਤੇ ਹੁੰਦੀ ਹੈ, ਅਤੇ ਦੱਸਦੀ ਹੈ ਕਿ ਹੁਣ ਜਿਹੜੀਆਂ ਗਰਮੀਆਂ ਉਹ ਆ ਗਈਆਂ ਭਾਈ, ਆਪੋ ਆਪਣਾ ਤੁਸੀਂ ਪ੍ਰਬੰਧ ਕਰੋ। ਬਿਲਕੁਲ। ਅੱਛਾ, ਫਿਰ ਤੁਸੀਂ ਕੀ ਪ੍ਰਬੰਧ ਕੀਤਾ? ਪ੍ਰਬੰਧ ਤਾਂ ਇਹੀ ਹੈ ਵੀ ਏਸੀ ਤੋਂ ਭਾਈ ਗੁਰੇਜ਼ ਕਰੋ ਜਿੰਨਾ ਕਰ ਸਕਦੇ ਹੋ। ਵੈਸੇ ਆਪਣੀ ਜਿਹੜੇ ਸਰੀਰ ਆ ਇੰਨੇ ਕੁ ਨਾਜ਼ੁਕ ਹੋ ਗਏ ਆ ਵੀ ਆਪਾਂ ਏਸੀ ਤੋਂ ਬਿਨਾਂ ਰਹਿ ਨਹੀਂ ਸਕਦੇ, ਪਰ ਥੋੜ੍ਹਾ ਜਿਹਾ ਐਂ ਵੀ ਆਪਾਂ ਸੋਚ ਲਿਆ ਕਰੀਏ ਵੀ ਪੱਖਿਆਂ ਨਾਲ ਵੀ ਕਿਤੇ ਨਾ ਕਿਤੇ ਕੰਮ ਚੱਲ ਸਕਦਾ। ਜਿਹੜੀ ਗਲੋਬਲ ਵਾਰਮਿੰਗ ਆ ਉਹ ਅੱਜ ਇੰਨੀ ਮਤਲਬ ਧੁੱਪ ਨਾਲ ਨਹੀਂ ਹੋ ਰਹੀ ਜਿੰਨੀ ਗਲੋਬਲ ਵਾਰਮਿੰਗ ਦੇ ਨਾਲ ਏਸੀ ਦੇ ਨਾਲ ਹੋ ਰਹੀ ਹੈ। ਕਿੰਨੇ ਲੋਕ ਪ੍ਰਭਾਵਿਤ ਹੁੰਦੇ ਆ, ਹਰ ਇੱਕ ਬੰਦਾ ਏਸੀ ਦੇ ਥੱਲੇ ਨਹੀਂ ਸੌ ਸਕਦਾ, ਪਰ ਜਿਹੜਾ ਨਹੀਂ ਸੌ ਸਕਦਾ ਉਹਨੂੰ ਘੱਟ ਤੋਂ ਘੱਟ ਅਸੀਂ ਦੁਖੀ ਨਾ ਕਰੀਏ। ਤਾਂ ਏਸੀ ਤੋਂ ਘੱਟ ਤੋਂ ਘੱਟ ਗੁਰੇਜ਼ ਕਰੋ, ਜੇ ਯੂਜ਼ ਕਰਨਾ ਵੀ ਹੈ ਤਾਂ ਥੋੜ੍ਹਾ ਟਾਈਮ ਯੂਜ਼ ਕਰ ਲਓ, ਤਾਂ ਮੈਨੂੰ ਲੱਗਦਾ ਹੈ ਕਿ ਇਹ ਪ੍ਰਬੰਧ ਠੀਕ ਹੈ। ਬਾਕੀ ਪੁਰਾਣੇ ਸਮਿਆਂ ਵਾਲੀਆਂ ਪੱਖੀਆਂ ਹੈਗੀਆਂ, ਝਾਲਰਾਂ ਨਾਲ ਰੱਖ ਲਓ ਹੈਗੀਆਂ। ਬਿਲਕੁਲ, ਅਤੇ ਨਾਲ ਨਾਲ ਆਪਾਂ ਗਰਮੀ ਦੇ ਵਿੱਚ ਇੱਕ ਚੀਜ਼ ਦੇ ਪਾਣੀ ਜਿਹੜਾ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਪਾਣੀ ਪੀਣਾ ਚਾਹੀਦਾ ਸਾਨੂੰ, ਕਿਉਂਕਿ ਪਾਣੀ ਸਾਡੀ ਜ਼ਿੰਦਗੀ ਹੈ, ਸਾਡਾ ਜੀਵਨ ਹੈ। ਸੋ ਦਰਸ਼ਕੋ, ਅਸੀਂ ਜਿਸ ਤਰ੍ਹਾਂ ਹਰ ਵਾਰ ਇੱਕ ਵਿਚਾਰ ਲੈ ਕੇ ਆਉਂਦੇ ਹਾਂ, ਅੱਜ ਜਿਹੜਾ ਅਸੀਂ ਵਿਚਾਰ ਤੁਹਾਡੇ ਲਈ ਲੈ ਕੇ ਆਏ ਹਾਂ, ਮੈਨੂੰ ਲੱਗਦਾ ਹੈ ਉਹ ਅੱਜ ਰਵੀ ਦੇ ਜ਼ਿਆਦਾ ਜਿਹੜਾ ਪਸੰਦੀਦਾ ਵਿਚਾਰ ਹੋਣਾ। ਚਲੋ, ਅੱਛਾ ਫਿਰ ਮੈਂ ਦੱਸਾਂ ਕਿ ਤੁਸੀਂ ਦੱਸੋ? ਨਹੀਂ, ਵਿਚਾਰ ਤੁਸੀਂ ਦੱਸੋ, ਉੱਤੇ ਵਿਚਾਰ ਚਰਚਾ ਆਪਾਂ ਕਰ ਲਾਂਗੇ। ਅੱਛਾ ਠੀਕ ਹੈ, ਸੰਖੇਪ ਦੇ ਵਿੱਚ ਉਹਦਾ ਤੁਸੀਂ ਵੇਰਵਾ ਦੇ ਦੇਣਾ, ਠੀਕ ਹੈ? ਹਾਂਜੀ, ਕਹਿੰਦੇ ਕਿ ਜੇਕਰ ਤੁਹਾਡੀ ਕੋਈ ਪਿੱਠ ਪਿੱਛੇ ਗੱਲ ਕਰੇ ਤਾਂ ਕਦੇ ਤੁਹਾਨੂੰ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਪਿੱਠ ਪਿੱਛੇ ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ। ਬਿਲਕੁਲ, ਜਿਵੇਂ ਮਨਦੀਪ ਹੋਰਾਂ ਨੇ ਦੱਸਿਆ ਕਿ ਜਿਹੜਾ ਇਹ ਵਿਚਾਰ ਆ ਨਾ, ਇਹ ਮੇਰੇ ਬੜੇ ਦਿਲ ਦੇ ਨੇੜੇ ਹੈ, ਅਤੇ ਮੈਨੂੰ ਲੱਗਦਾ ਕਿ ਜਿਵੇਂ ਮੈਨੂੰ ਇਹ ਲੱਗ ਰਿਹਾ, ਅਤੇ ਦਰਸ਼ਕਾਂ ਨੂੰ ਵੀ ਜ਼ਿਆਦਾਤਰ ਗਿਣਤੀ ਦੇ ਵਿੱਚ ਦਰਸ਼ਕ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਇਹ ਕਿਤੇ ਨਾ ਕਿਤੇ ਲੱਗਦਾ ਹੋਊਗਾ ਕਿ ਇਹ ਵਿਚਾਰ ਮੇਰੇ ਲਈ ਹੀ ਬਣਿਆ ਸੀ। ਤਾਂ ਜ਼ਰੂਰ ਜਿਹੜੇ ਲੋਕ, ਮੈਨੂੰ ਐਂ ਲੱਗਦਾ ਵੀ ਜਿਹੜੇ ਲੋਕ ਕਿਸੇ ਤੋਂ ਹਟ ਕੇ ਕੋਈ ਟੀਚਾ ਪਾਉਣ ਦੇ ਲਈ ਮਿਹਨਤ ਕਰਦੇ ਆ, ਤਾਂ ਜਿਹੜੇ ਉਹਦੇ ਕਿਤੇ ਨਾ ਕਿਤੇ ਸ਼ਰੀਕ ਵੀ ਖੜੇ ਹੋ ਜਾਂਦੇ ਹੁੰਦੇ ਆ। ਫੀਲਡ ਕੋਈ ਵੀ ਹੋਵੇ, ਫੀਲਡ ਛੋਟਾ ਹੋਵੇ ਵੱਡਾ ਹੋਵੇ, ਤਾਂ ਆਪਣੀ ਮਿਹਨਤ ਤੋਂ ਪਹਿਲਾਂ ਸਾਡੇ ਸ਼ਰੀਕ ਖੜੇ ਹੁੰਦੇ ਆ, ਤਾਂ ਉਹਨਾਂ ਨੂੰ ਐਂ ਲੱਗਦਾ ਹੁੰਦਾ ਹੈ ਕਿ ਇਹ ਬੰਦਾ ਯਾਰ ਇਹ ਕਰਦਾ ਰਿਹਾ, ਪਰ ਇਹ ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ। ਜੇ ਕਿਤੇ ਕਾਮਯਾਬੀ ਉਹਨੂੰ ਮਿਲ ਵੀ ਰਹੀ ਹੈ ਥੋੜ੍ਹੀ ਬਹੁਤੀ, ਤਾਂ ਕੋਸ਼ਿਸ਼ ਕਰਦਾ ਹੈ ਕਿ ਯਾਰ ਇਹਨੂੰ ਠਿੱਬੀ ਲਾ ਲਈਏ, ਇਹਦੀ ਲੱਤ ਖਿੱਚ ਲਈਏ, ਸ਼ਾਇਦ ਸਾਡੇ ਬਰਾਬਰ ਹੀ ਰਹੇ ਜਾਂ ਪਿੱਛੇ ਰਹੇ। ਤਾਂ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਵਿਚਾਰ ਹੈ ਇਹ ਬਹੁਤ, ਕਿਉਂਕਿ ਜ਼ਿੰਦਗੀ ਦੇ ਵਿੱਚ ਕਈ ਘਟਨਾਵਾਂ ਘਟਦੀਆਂ, ਮੇਰੇ ਨਾਲ ਵੀ ਕਾਫੀ ਘਟੀਆਂ, ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਵਿਚਾਰ ਕਾਫੀ ਮੇਰੇ ਨਾਲ ਮਿਲਦਾ ਜੁਲਦਾ ਹੈ। ਪਰ ਚਲੋ, ਜੋ ਹੋਣਾ ਹੁੰਦਾ ਹੈ ਉਹ ਮਾਲਕ ਦੇ ਹੱਥ ਹੁੰਦਾ ਹੈ, ਪਰਮਾਤਮਾ ਦੇ ਹੱਥ ਹੁੰਦਾ ਹੈ। ਮਿਹਨਤ ਕਰਨਾ ਸਾਡਾ ਫਰਜ਼ ਹੁੰਦਾ, ਠੀਕ ਹੈ, ਸਾਡਾ ਅਧਿਕਾਰ ਵੀ ਹੈ ਕਿ ਅਸੀਂ ਮਿਹਨਤ ਕਰੀਏ, ਤਾਂ ਜਿਹੜੇ ਤੁਹਾਨੂੰ ਮਿਹਨਤ ਦਾ ਫਲ ਦੇਣਾ ਉਹ ਮਾਲਕ ਨੇ ਦੇਣਾ, ਤਾਂ ਕਿਤੇ ਨਾ ਕਿਤੇ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਮਿਲਦਾ। ਤਾਂ ਇਹ ਵਿਚਾਰ ਮੈਨੂੰ ਲੱਗਦਾ ਬਹੁਤ ਵਧੀਆ ਲੈ ਕੇ ਆਇਓ ਤੁਸੀਂ। ਬਾਕੀ ਜੇ ਅਸੀਂ ਸਮਾਜ ਦੇ ਵਿੱਚ ਕੋਈ ਚੰਗਾ ਕੰਮ ਕਰ ਰਹੇ ਹਾਂ ਅਤੇ ਸਾਡੀ ਪਿੱਠ ਪਿੱਛੇ ਕੁਝ ਲੋਕ ਸਾਡੀ ਨੁਕਤਾਚੀਨੀ ਕਰ ਰਹੇ ਆ, ਸਾਡੀਆਂ ਗੱਲਾਂ ਕਰ ਰਹੇ ਆ, ਸਾਨੂੰ ਉਸ ਚੀਜ਼ ਨੂੰ ਲੈ ਕੇ ਘਬਰਾਉਣਾ ਨਹੀਂ ਚਾਹੀਦਾ। ਕਿਉਂਕਿ ਜਦੋਂ ਵੀ ਕੋਈ ਇਨਸਾਨ ਚੰਗਾ ਕੰਮ ਕਰਦਾ ਤਾਂ ਇੱਕ ਕਹਾਵਤ ਜੀ ਹੋਰ ਹੁੰਦੀ ਹੈ, ਕਹਾਵਤ ਵੈਸੇ ਕਹਿੰਦੇ ਹੁੰਦੇ ਨਾ, ਜਿੱਥੇ ਵਾਧਾ ਹੁੰਦਾ ਉੱਥੇ ਵਿਕਾਸ ਹੁੰਦਾ, ਉੱਥੇ ਵਿਰੋਧ ਵੀ ਹੁੰਦਾ, ਵਿਰੋਧ ਵੀ ਹੁੰਦਾ, ਹੈ ਨਾ। ਔਰ ਜੇਕਰ ਅਸੀਂ ਸਾਡੇ ਲਈ, ਸਾਡੇ ਸਮਾਜ ਦੇ ਲਈ ਕੋਈ ਕਰ ਰਹੇ ਹਾਂ ਇਸ ਤਰ੍ਹਾਂ ਦਾ ਕੰਮ, ਤਾਂ ਸਾਨੂੰ ਉਹਨਾਂ ਚੀਜ਼ਾਂ ਨੂੰ ਲੈ ਕੇ ਨਹੀਂ ਘਬਰਾਉਣਾ ਚਾਹੀਦਾ। ਇਸ ਲਈ ਕਹਿੰਦੇ ਆ ਕਿ ਇੱਕ ਟਾਈਮ ਜਦੋਂ ਕੋਈ ਬੰਦਾ ਕੰਮ ਸ਼ੁਰੂ ਕਰਦਾ ਤਾਂ ਉਹਦੇ ਵਿਰੋਧੀ ਖੜ੍ਹੇ ਹੋ ਜਾਂਦੇ ਆ, ਜਦੋਂ ਉਹ ਕੰਮ ਥੋੜ੍ਹਾ ਅੱਗੇ ਵੱਧਦਾ, ਸੈਕਿੰਡ ਪੜਾਅ 'ਤੇ ਪਹੁੰਚਦਾ, ਤਾਂ ਜਿਹੜੇ ਲੋਕ ਉਹਦਾ ਵਿਰੋਧ ਕਰ ਰਹੇ ਹੁੰਦੇ ਆ ਤਾਂ
ਉਹ ਉਹਦੇ ਲਈ ਤਾੜੀਆਂ ਮਾਰਨ ਲੱਗ ਜਾਂਦੇ ਆ ਤੇ ਫਿਰ ਇੱਕ ਟਾਈਮ ਆਉਂਦਾ ਕਿ ਉਹ ਉਹਦੇ ਨਾਲ ਚੱਲ ਪੈਂਦੇ ਆ ਤੀਸਰੇ ਪੜਾਅ ਦੇ ਵਿੱਚ। ਬਿਲਕੁਲ, ਉਹ ਕਹਿੰਦੇ ਨੇ ਨਾ ਕਿ ਤੁਸੀਂ ਜੇ ਬਦਲਾਅ ਦੀ ਗੱਲ ਕਰੋਗੇ ਤਾਂ ਵਿਰੋਧ ਹੋਏਗਾ, ਔਰ ਵਿਰੋਧ ਇਸ ਗੱਲ ਦਾ ਪ੍ਰਮਾਣ ਹੁੰਦਾ ਕਿ ਬਦਲਾਅ ਹੋ ਰਿਹਾ। ਬਿਲਕੁਲ ਠੀਕ ਹੈ। ਤਾਂ ਇਹ ਕਿਤੇ ਨਾ ਕਿਤੇ ਇਹੀ ਚੀਜ਼ ਹੁੰਦੀ ਹੈ ਕਿ ਜਦੋਂ ਤੁਸੀਂ ਕੁਛ ਹਟ ਕੇ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਜੇ ਲੋਕਾਂ ਨਾਲੋਂ ਕੁਛ ਵੱਖਰਾ ਕਰੋਗੇ ਤਾਂ ਮਿਹਨਤ ਵੀ ਵੱਧ ਲੱਗੇਗੀ, ਥੋੜ੍ਹੀ ਜਿਹੀ ਵੱਖਰੀ ਮਿਹਨਤ ਲੱਗੂਗੀ ਤਾਂ ਲੋਕਾਂ ਦੀ ਨਿਗਾਹ ਤੁਹਾਡੇ 'ਤੇ ਕਿਤੇ ਨਾ ਕਿਤੇ ਰਹਿੰਦੀ। ਅੱਜ ਕੱਲ੍ਹ ਤਾਂ ਉਹੀ ਹੈ ਵੀ ਆਪਾਂ ਆਮ ਹੀ ਦੇਖਦੇ ਹਾਂ ਸਮਾਜ ਦੇ ਵਿੱਚ ਵੀ ਬੰਦਾ ਆਪਦੇ ਘਰ ਵੱਲ ਘੱਟ ਦੇਖਦਾ, ਗੁਆਂਢੀ ਵੱਲ ਵੱਧ ਦੇਖਦਾ ਵੀ ਉਹ ਕੀ ਕਰੀ ਜਾਂਦਾ। ਤਾਂ ਇਹੀ ਹੈ, ਜੇ ਆਪਾਂ ਬਾਹਰ ਵੀ ਕੰਮ ਕਰਦੇ ਹਾਂ ਕਿਸੇ ਸੁਸਾਇਟੀ 'ਚ ਕੰਮ ਕਰਦੇ ਹਾਂ ਤਾਂ ਬੰਦੇ ਦੀ ਹਰ ਇੱਕ ਦੂਜੇ ਬੰਦੇ 'ਤੇ ਨਜ਼ਰ ਹੁੰਦੀ ਆ ਵੀ ਯਾਰ ਮੈਂ ਕੀ ਕਰ ਰਿਹਾ ਅਤੇ ਇਹ ਕੀ ਕਰ ਰਿਹਾ। ਆਪਦੇ ਆਪ ਦਾ ਘੱਟ ਪਤਾ ਹੁੰਦਾ ਅਤੇ ਨਾਲ ਦੇ ਤਾਂ ਵੱਧ ਹੁੰਦਾ। ਇਹ ਗੱਲ ਤੁਸੀਂ ਬਿਲਕੁਲ ਠੀਕ ਕੀਤੀ ਹੈ। ਅਸੀਂ ਕੀ ਕਰਦੇ ਹਾਂ, ਜਿਵੇਂ ਹੁਣ ਘਰ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਘਰੇ ਦੂਸਰੇ ਘਰ ਦੇ ਵਿੱਚ ਕਿਸੇ ਦੇ ਪਰਿਵਾਰਕ ਲੜਾਈ ਚੱਲ ਰਹੀ ਹੋਵੇ ਤਾਂ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਹਾਂ ਸਾਡੇ ਘਰੇ ਅਸੀਂ ਕੀ ਕੰਮ ਕਰਨਾ। ਉਹ ਕੰਮ ਛੱਡ ਕੇ ਅਸੀਂ ਦੇਖਣ ਜਾਂਦੇ ਹਾਂ ਵੀ ਹਾਂ ਉਹਨਾਂ ਦੇ ਘਰੇ ਕੀ ਮਸਲਾ ਵਿਗੜ ਗਿਆ, ਅਤੇ ਜਾਂ ਫਿਰ ਗਲੀ ਦੇ ਵਿੱਚ ਹੋ ਜਾਏ, ਅਸੀਂ ਸਿਰਫ ਅਤੇ ਸਿਰਫ ਦੇਖਣ ਹੀ ਜਾਂਦੇ ਹਾਂ, ਨਾ ਕਿ ਉਹਨਾਂ ਨੂੰ ਅਸੀਂ ਹਟਾਉਣ ਜਾਂਦੇ ਹਾਂ, ਮਤਲਬ ਉਹਨਾਂ ਦੀ ਸੁਲਾਹ ਕਰਾਉਣ ਜਾਂਦੇ। ਮਤਲਬ ਜੇ ਕੋਈ ਕੁਛ ਗਲਤ ਹੋ ਰਿਹਾ ਉਹਨਾਂ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਹੋ ਰਿਹਾ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਅਸੀਂ ਉੱਥੇ ਤਾੜੀਆਂ ਮਾਰੀਏ ਵੀ ਠੀਕ ਹੈ ਸਾਡੇ ਨਾਲੋਂ ਪਿੱਛੇ ਨੂੰ ਜਾ ਰਿਹਾ ਹੈ, ਸਾਡੇ ਨਾਲੋਂ ਕੁਛ ਗਲਤ ਕਰ ਰਿਹਾ ਹੈ। ਤਾਂ ਸਾਨੂੰ ਇਹ ਚੀਜ਼ਾਂ ਨਾ ਕਿਤੇ ਨਾ ਕਿਤੇ ਅਵੋਇਡ ਕਰਨੀਆਂ ਚਾਹੀਦੀਆਂ, ਆਪਣੇ ਕੰਮ 'ਤੇ ਵੱਧ ਧਿਆਨ ਦੇਈਏ। ਤਾਂ ਮੈਨੂੰ ਮਨਦੀਪ ਕਿਤੇ ਨਾ ਕਿਤੇ ਐਵੇਂ ਲੱਗਦਾ ਵੀ ਜੇ ਸਾਡੇ ਵਿਰੋਧੀ ਨਾ ਹੋਣ, ਜੇ ਸਾਨੂੰ ਕੋਈ ਵਾਚ ਕਰਨ ਵਾਲੀ ਨਾ ਹੋਵੇ ਤਾਂ ਮੈਨੂੰ ਲੱਗਦਾ ਲੋਕ ਮਿਹਨਤ ਕਰਨੋਂ ਵੀ ਘੱਟ ਜਾਣਗੇ। ਬਿਲਕੁਲ, ਜੇ ਤੁਹਾਡੇ ਵਿਰੋਧੀ ਸਾਹਮਣੇ ਖੜੇ ਨੇ ਤਾਂ ਤੁਹਾਨੂੰ ਲੱਗਦਾ ਹੈ ਕਿ ਯਾਰ ਉਹ ਬੰਦਾ ਮੇਰੇ 'ਤੇ ਬੜਾ ਯਾਰ ਇਸ ਤਰੀਕੇ ਨਾਲ ਨਜ਼ਰ ਰੱਖਦਾ ਤਾਂ ਮੈਨੂੰ ਕੁਛ ਕਰਕੇ ਦਿਖਾਉਣਾ ਇਹਨੂੰ। ਬਿਲਕੁਲ ਠੀਕ ਹੈ। ਤਾਂ ਬੰਦਾ ਆਪਣੀ ਮਿਹਨਤ ਦੇ ਵਿੱਚ ਥੋੜ੍ਹਾ ਇਜ਼ਾਫਾ ਕਰਦਾ ਤਾਂ ਮਿਹਨਤ ਵੱਧ ਕਰਦਾ ਔਰ ਥੋੜ੍ਹਾ ਸੁਧਾਰ ਵੀ ਲੈ ਕੇ ਆਉਂਦਾ ਅਤੇ ਟੀਚੇ ਨੂੰ ਪਾ ਕੇ ਰਹਿੰਦਾ। ਮੈਨੂੰ ਲੱਗਦਾ ਵਿਰੋਧੀ ਹੋਣੇ ਵੀ ਚਾਹੀਦੇ। ਔਰ ਇੱਕ ਗੱਲ ਹੋਰ ਹੈ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਕੁਛ ਜ਼ਿੰਦਗੀ 'ਚ ਕਰਨ ਦੀ ਇੱਛਾ ਰੱਖਦੇ ਆ ਕੁਝ ਲਾਈਫ ਦੇ ਵਿੱਚ ਅੱਗੇ ਵਧਣ ਲਈ, ਉਹ ਲੋਕਾਂ ਦੀਆਂ ਜਦੋਂ ਕੋਈ ਪਿੱਠ ਪਿੱਛੇ ਗੱਲ ਕਰਦਾ ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਹਾਂ ਮੈਨੂੰ ਇਸ ਇਨਸਾਨ ਨੇ ਆਹ ਗੱਲ ਕਹੀ ਹੈ, ਤਾਂ ਉਹ ਆਪਣੇ ਆਪ ਦੇ ਵਿੱਚ ਟੁੱਟ ਜਾਂਦਾ। ਉਹ ਇਹ ਮਹਿਸੂਸ ਕਰਦਾ ਕਿ ਸ਼ਾਇਦ ਮੇਰਾ ਵਿਰੋਧ ਹੋ ਰਿਹਾ ਅਤੇ ਮੈਂ ਹੁਣ ਅੱਗੇ ਨਹੀਂ ਵੱਧ ਸਕਦਾ, ਮੇਰੇ ਨਾਲ ਨਹੀਂ ਕੋਈ ਖੜ ਰਿਹਾ, ਮੇਰਾ ਕੋਈ ਸਾਥ ਨਹੀਂ ਦੇ ਰਿਹਾ। ਉਹ ਆਪਣੇ ਆਪ ਦੇ ਵਿੱਚ ਟੁੱਟ ਜਾਂਦਾ, ਉਹਦੀ ਜਿਹੜੀ ਉਤਸ਼ਾਹ ਨੂੰ ਹੈ ਸੱਟ ਲੱਗਦੀ ਹੈ ਅਤੇ ਉਹ ਅੱਗੇ ਨਹੀਂ ਵੱਧ ਪਾਉਂਦਾ ਫਿਰ। ਅਤੇ ਇਸ ਬਿਲਕੁਲ ਇਹ ਵੈਸੇ ਇਹ ਹੋਣਾ ਨਹੀਂ ਚਾਹੀਦਾ, ਕਿਉਂਕਿ ਜੇ ਤੁਹਾਡਾ ਟੀਚਾ ਸਪਸ਼ਟ ਹੈ, ਤੁਹਾਡਾ ਨਿਸ਼ਾਨਾ ਸਾਫ਼ ਹੈ ਕਿ ਤੁਸੀਂ ਪਾਉਣਾ ਕੀ ਹੈ, ਤੁਸੀਂ ਪ੍ਰਾਪਤ ਕੀ ਕਰਨਾ ਚਾਹੁੰਦੇ ਹੋ, ਅਤੇ ਜੇ ਤੁਸੀਂ ਉਸ ਟੀਚੇ ਵੱਲ ਜਾ ਰਹੇ ਹੋ ਤਾਂ ਓਬਵੀਅਸਲੀ ਹੈ ਕਿ ਜਿਹੜੀਆਂ ਮੁਸ਼ਕਲਾਂ ਹੈ ਉਹ ਤੁਹਾਡਾ ਜ਼ਰੂਰ ਤੁਹਾਡੇ ਸਾਹਮਣੇ ਆਉਣਗੀਆਂ। ਤੁਹਾਨੂੰ ਉਹਨਾਂ ਦੇ ਉਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਸਤੇ ਵੀ ਤਿਆਰ ਰਹਿਣਾ ਚਾਹੀਦਾ। ਅਤੇ ਤੁਹਾਡੀ ਨੁਕਤਾਚੀਨੀ ਹੋਣੀ ਤਾਂ ਸਭ ਤੋਂ ਪਹਿਲਾ ਸਟੈਪ ਹੁੰਦਾ ਕਿ ਜੇ ਤੁਸੀਂ ਕੁਛ ਸ਼ੁਰੂ ਕਰਦੇ ਹੋ ਤਾਂ ਨੁਕਤਾਚੀਨੀ ਕਿਤੇ ਨਾ ਕਿਤੇ ਸਭ ਤੋਂ ਪਹਿਲਾਂ ਤਾਂ ਆਪਣੇ ਪਰਿਵਾਰ 'ਚੋਂ ਵੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹਨੂੰ ਜੇ ਆਪਾਂ ਛੱਡ ਕੇ ਆਉਂਦੇ ਹਾਂ ਤਾਂ ਪਰਿਵਾਰ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਜੇ ਆਪਾਂ ਪਰਿਵਾਰ ਦੀ ਨੁਕਤਾਚੀਨੀ ਨੂੰ ਆਪਣੇ ਟੀਚੇ ਦੇ ਸਾਹਮਣੇ ਅਣਗੌਲਿਆਂ ਕਰ ਦਿੰਦੇ ਹਾਂ ਤਾਂ ਸਮਾਜ ਨੂੰ ਤਾਂ ਪਹਿਲਾਂ ਅਣਗੌਲਿਆਂ ਕਰਨਾ ਚਾਹੀਦਾ। ਬਿਲਕੁਲ। ਔਰ ਅੱਜ ਦਾ ਟਾਈਮ ਦੇਖਿਆ ਜਾਵੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਕੀ ਕਰਦੇ ਹਾਂ, ਕੋਈ ਵੀ ਆਪਣਾ ਕੰਮ ਕਰਦੇ ਹਾਂ, ਅਸੀਂ ਫੇਸਬੁੱਕ ਅਤੇ ਇੰਸਟਾ 'ਤੇ ਆਪਣੇ ਉਹ ਕੰਮ ਦੀ ਜਿਹੜੀ ਗਤੀਵਿਧੀ ਉਹ ਕੀਤੀ ਹੁੰਦੀ ਹੈ ਉਹ ਅਸੀਂ ਤੁਰੰਤ ਆਪਣੀ ਉਹ ਐਕਟੀਵਿਟੀ ਪਾ ਦਿੰਦੇ ਹਾਂ। ਕਈ ਲੋਕ ਉਸ 'ਤੇ ਆਪਣੇ ਜਿਹੜੇ ਸਕਾਰਾਤਮਕ ਵਿਚਾਰ ਵੀ ਰੱਖਦੇ ਆ, ਕਈ ਨਕਾਰਾਤਮਕ ਹੀ ਰੱਖਦੇ ਆ। ਕੀ ਹੁੰਦਾ ਕਿ ਉੱਥੇ ਜਦੋਂ ਸਾਨੂੰ ਕੋਈ ਐਸੇ ਤਰ੍ਹਾਂ ਦਾ ਨੈਗੇਟਿਵ ਕੋਮੈਂਟ ਜਾਂ ਕੁਛ ਮਿਲਦਾ ਤਾਂ ਉੱਥੇ ਅਸੀਂ ਫਿਰ ਬੜਾ ਟੁੱਟ ਜਾਂਦੇ ਹਾਂ ਕਈ ਲੋਕ, ਅਤੇ ਕਈ ਲੋਕ ਹੁੰਦੇ ਕਿ ਉਸ ਚੀਜ਼ ਨੂੰ ਇਗਨੋਰ ਕਰ ਦਿੰਦੇ ਆ, ਅਣਗੌਲਿਆ ਕਰ ਦਿੰਦੇ ਆ। ਅੱਜ ਕੱਲ੍ਹ ਸਾਡੇ ਹਰੇਕ ਸਟੈਪ ਦੀ ਸਾਨੂੰ ਜਦੋਂ ਕਿ ਲੋਕਾਂ ਤੋਂ ਫੀਡਬੈਕ ਮਿਲਦਾ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਲੋਕ ਮਤਲਬ ਉਸ ਚੀਜ਼ ਦੇ ਪੱਖ 'ਚ ਹੁੰਦੇ ਆ, ਬਹੁਤ ਲੋਕ ਉਸ ਚੀਜ਼ ਦੇ ਵਿਰੋਧ ਵਿੱਚ ਹੁੰਦੇ ਆ, ਅਤੇ ਸਾਨੂੰ ਸਾਡੀ ਹਰੇਕ ਐਕਟੀਵਿਟੀ ਬਾਰੇ ਲੋਕਾਂ ਤੋਂ ਜਿਹੜੇ ਵਿਊਜ਼ ਵੀ ਮਿਲ ਰਹੇ ਹੁੰਦੇ ਆ। ਪਰ ਜਿਹੜੇ ਲੋਕ ਉਸ ਚੀਜ਼ ਨੂੰ ਇਗਨੋਰ ਕਰਕੇ ਅੱਗੇ ਵੱਧ ਜਾਂਦੇ ਨੇ ਉਹ ਇੱਕ ਨਾਮ ਵੀ ਬਣਾ ਜਾਂਦੇ ਨੇ, ਅਤੇ ਜਿਹੜੇ ਮਤਲਬ ਕੁਛ ਕੁ ਜਿਹੜੇ ਕਮਜ਼ੋਰ ਕਹਿ ਦੇ ਦਿਲ ਵਾਲੇ ਹੁੰਦੇ ਆ, ਸੱਟ ਖਾ ਜਾਂਦੇ ਆ ਛੇਤੀ, ਹਲਕੀ ਜਿਹੀ ਗੱਲ ਨਹੀਂ ਬਰਦਾਸ਼ਤ ਕਰ ਸਕਦੇ ਉਹਨਾਂ ਲੋਕਾਂ ਦੀ, ਕਿਉਂਕਿ ਜਿਹੜੇ ਪਿੰਚ ਕਰਨ ਦੇ ਜਿਹਨਾਂ ਦਾ ਮਕਸਦ ਇਹ ਹੁੰਦਾ ਕਿ ਹਾਂ ਇਹਨਾਂ ਨੂੰ ਅਸੀਂ ਹਰਟ ਕਰਨਾ ਕਿਸੇ, ਜ਼ਿਆਦਾਤਰ ਲੋਕ ਇਦਾਂ ਦੇ ਹੁੰਦੇ ਆ, ਇਸ ਤਰ੍ਹਾਂ ਦੇ ਲੋਕ ਬਹੁਤ ਹੁੰਦੇ ਆ। ਉਹਨਾਂ ਦਾ ਮਕਸਦ ਹੁੰਦਾ ਕਿ ਅਸੀਂ ਅੱਗੇ ਨਹੀਂ ਵੱਧ ਸਕੇ, ਅਸੀਂ ਇਸ ਇਨਸਾਨ ਨੂੰ ਵੀ ਅੱਗੇ ਵਧਣ ਨਹੀਂ ਦੇਣਾ। ਬਿਲਕੁਲ, ਉਹੀ ਗੱਲ ਕਰ ਲਈ ਨਾ ਆਪਾਂ ਆਪਣੇ ਵਿਚਾਰ ਦੇ ਵਿੱਚ ਵੀ ਇਹੀ ਸੀ ਕਿ ਗੱਲਾਂ ਵੀ ਤੁਹਾਡੀਆਂ ਤਾਂ ਹੀ ਹੋਣਗੀਆਂ ਜੇ ਤੁਸੀਂ ਕੁਛ ਕਰ ਪਾਉਂਦੇ ਹੋ, ਜੇ ਤੁਹਾਡੇ 'ਚ ਕੁਛ ਕਰਨ ਦੀ ਸਮਰੱਥਾ ਹੈ ਤਾਂ ਠੀਕ ਹੈ। ਜੇ ਆਪਾਂ ਕੋਈ ਕੰਮ ਕਰਾਂਗੇ ਨਾ ਤਾਂ ਗਲਤੀ ਕਿਵੇਂ ਹੋਊਗੀ?
ਵਿਹਲੇ ਬੈਠੇ ਰਵਾਂਗੇ ਤਾਂ ਗਲਤੀ ਹੋਣੀ ਨਹੀਂ, ਤੇ ਜੇ ਆਪਾਂ ਕੁਛ ਕਰਾਂਗੇ ਤਾਂ ਗਲਤੀ ਵੀ ਨਾਲ ਜੁੜੀ ਹੋਈ ਉਹਦੇ, ਕਿਤੇ ਕਿਤੇ ਗਲਤੀ ਵੀ ਹੁੰਦੀ ਹੈ। ਔਰ ਜੇ ਤੁਸੀਂ ਕੁਛ ਕਰੋਗੇ ਤਾਂ ਤੁਹਾਡੀ ਵਿਰੋਧਤਾ, ਤੁਹਾਡੀ ਨੁਕਤਾਚੀਨੀ, ਤੁਹਾਡੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਤਾਂ ਉਸ ਚੀਜ਼ ਨੂੰ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ ਤਾਂ ਬਹੁਤ ਸਾਰੇ ਸਾਡੇ ਦਰਸ਼ਕ, ਬਹੁਤ ਸਾਰੇ ਸਾਨੂੰ ਸੁਣਨ ਵਾਲੇ, ਕਿਤੇ ਨਾ ਕਿਤੇ ਜੋ ਸਾਡੇ ਦੇ ਸਾਡੇ ਵਿੱਚ ਕਮੀਆਂ ਰਹਿੰਦੀਆਂ, ਇਕੱਲੀ ਸਾਡੀ ਗੱਲ ਨਾ ਕਰ ਲਈਏ, ਹੋਰ ਵੀ ਬਹੁਤ ਕੁਛ ਚੱਲ ਰਿਹਾ ਉਹਨਾਂ ਦੇ ਵਿੱਚ, ਕਮੀਆਂ ਹੁੰਦੀਆਂ ਉਸ ਚੀਜ਼ ਨੂੰ, ਤਾਂ ਉਸ ਚੀਜ਼ ਨੂੰ ਦੇਖ ਕੇ ਜੇ ਅਸੀਂ ਉਹਦੇ 'ਚ ਸੁਧਾਰ ਕਰਦੇ ਹਾਂ, ਜੇ ਸੁਧਾਰ ਕਰਦੇ ਹਾਂ ਤਾਂ ਅਸੀਂ ਅੱਗੇ ਵੱਧਦੇ ਹਾਂ, ਅਤੇ ਜੇ ਅਸੀਂ ਉਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਉੱਥੇ ਨਿਰਾਸ਼ ਹੋ ਜਾਂਦੇ ਹਾਂ ਕਿ ਇਹਨਾਂ ਨੂੰ ਸਾਡਾ ਯਾਰ ਇਹ ਕੰਮ ਪਸੰਦ ਨਹੀਂ ਆ ਰਿਹਾ, ਸਾਡਾ ਪ੍ਰੋਗਰਾਮ ਪਸੰਦ ਨਹੀਂ ਆ ਰਿਹਾ, ਅਸੀਂ ਜੋ ਟੀਚਾ ਰੱਖਿਆ ਹੋਇਆ ਉਹ ਪਸੰਦ ਨਹੀਂ ਆ ਰਿਹਾ, ਤਾਂ ਸਾਡੇ ਅਗਰ ਜਿਹੜਾ ਕਦਮ ਆ ਉੱਥੇ ਦੇ ਉੱਥੇ ਖੜਾ ਰਹਿ ਜਾਂਦਾ, ਅੱਗੇ ਨਹੀਂ ਅਸੀਂ ਵੱਧ ਪਾਉਂਦੇ, ਤਾਂ ਉਹਨਾਂ ਚੀਜ਼ਾਂ ਤੋਂ ਵੀ ਅਸੀਂ ਸਿੱਖਣ ਦੀ ਕੋਸ਼ਿਸ਼ ਕਰੀਏ, ਤਾਂ ਆਪਾਂ ਜਿਹੜਾ ਟੀਚਾ ਆਪਣਾ ਉਹ ਬਿਲਕੁਲ ਸਪਸ਼ਟ ਹੁੰਦਾ, ਤਾਂ ਅੱਗੇ ਨੂੰ ਵੱਧਦੇ ਜਾਈਏ, ਅਤੇ ਤਾਂ ਹੀ ਮੈਨੂੰ ਲੱਗਦਾ ਕਿ ਤਰੱਕੀ ਸਾਨੂੰ ਮਿਲ ਸਕਦੀ ਹੈ। ਬਿਲਕੁਲ, ਗਲਤੀ ਕਰਕੇ ਹੀ ਇਨਸਾਨ ਸਿੱਖਦਾ, ਕਹਿੰਦੇ ਡਿੱਗ ਡਿੱਗ ਕੇ ਹੀ ਇਨਸਾਨ ਜਿਹੜਾ ਸਵਾਰ ਹੁੰਦਾ। ਸੋ ਅੱਜ ਦੇ ਵਿਚਾਰ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਿਚਾਰ ਸਾਡਾ ਅੱਜ ਦਾ ਪਸੰਦ ਆਇਆ ਹੋਵੇਗਾ, ਜੋ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ। ਵਿਜਨ ਸਵੇਰਾ ਪ੍ਰੋਗਰਾਮ ਦੇ ਅਗਲੇ ਪੜਾਅ ਤੁਸੀਂ ਜਿਸ ਤਰ੍ਹਾਂ ਜਾਣਦੇ ਹੀ ਹੋ ਕਿ ਸਿਹਤ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਆਓ ਵਿਜਨ ਸਵੇਰਾ ਇਸ ਸ਼ੋਅ ਦੇ ਅਗਲੇ ਪੜਾਅ ਵੱਲ ਵਧੀਏ, ਜਾਣੀਏ ਸਿਹਤ ਦੇ ਬਾਰੇ ਕੁਝ ਟਿਪਸ, ਕੁਝ ਸੁਝਾਅ। ਵਿਜਨ ਸਵੇਰਾ ਪ੍ਰੋਗਰਾਮ ਦੇ ਅਗਲੇ ਪੜਾਅ, ਯਾਨੀ ਕਿ ਜਿਸ ਵਿੱਚ ਅਸੀਂ ਤੁਹਾਡੇ ਨਾਲ ਸਿਹਤ ਦੇ ਸੰਬੰਧ ਵਿੱਚ ਗੱਲਾਂ ਕਰਦੇ ਹਾਂ, ਅੱਜ ਆਪਾਂ ਜਿਸ ਸਾਡੇ ਬਾਡੀ ਦੇ ਜਿਹੜੇ ਪਾਰਟ 'ਤੇ ਗੱਲ ਕਰਾਂਗੇ। ਵੈਸੇ ਕਹਿੰਦੇ ਆ ਕਿ ਜਦੋਂ ਜਿੱਦਾਂ ਅਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖਦੇ ਹਾਂ, ਸਿਹਤ ਦਾ ਧਿਆਨ ਰੱਖਦੇ ਹਾਂ, ਇੱਕ ਚੀਜ਼ ਹੋਰ ਹੈ ਜਿਹੜੀ ਅਸੀਂ ਅੱਜ ਦੇ ਟਾਈਮ ਦੇ ਵਿੱਚ ਧਿਆਨ ਵੀ ਰੱਖਦੇ ਹਾਂ ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਉਸ ਸੰਬੰਧੀ ਸਮੱਸਿਆਵਾਂ ਬਹੁਤ ਆ ਰਹੀਆਂ, ਉਹ ਹੈ ਜੀ ਸਾਡੇ ਵਾਲ। ਵਾਲਾਂ ਦੀ ਸੰਭਾਲ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ, ਕੀ ਅਸੀਂ ਅੱਜ ਦੇ ਟਾਈਮ ਦੇ ਵਿੱਚ ਦੇਖਦੇ ਹਾਂ ਕਿ ਸਾਡੀ ਖੁਰਾਕਾਂ ਦੇ ਹਿਸਾਬ ਨਾਲ ਜਿਹੜੀ ਸਾਡੀ ਵਾਲਾਂ ਦੀ ਖੂਬਸੂਰਤੀ ਹੈ ਉਹਨੂੰ ਗ੍ਰਹਿਣ ਲੱਗ ਚੁੱਕਿਆ ਹੈਗਾ। ਰਵੀ, ਆਪਾਂ ਜਦੋਂ ਵੀ ਵਾਲਾਂ ਦੀ ਗੱਲ ਕਰਦੇ ਹਾਂ ਤਾਂ ਅੱਜ ਦੇ ਸਮੇਂ ਤੋਂ ਸਾਡੇ ਸਾਹਮਣੇ ਇੱਕੋ ਹੀ ਇਮੇਜ ਜੀ ਆ ਜਾਂਦੀ ਹੈ, ਪਤਾ ਕਿਹੜੀ? ਬੱਚਿਆਂ ਦੇ ਛੋਟੇ ਛੋਟਿਆਂ ਦੇ ਧੌਲੇ ਆਏ ਹੋਏ ਆ, ਧੌਲੇ ਆਏ ਹੋਏ ਆ, ਚਿੱਟੇ ਹੋ ਜਾਂਦੇ ਆ, ਵਾਲ ਚਿੱਟੇ ਹੋਏ ਆ। ਹਾਂ, ਉਹ ਮੈਨੂੰ ਐਂ ਲੱਗਦਾ ਹੈ ਕਿ ਜਿਹੜੀਆਂ ਸਭ ਤੋਂ ਪਹਿਲਾਂ ਤਾਂ ਆਪਾਂ ਖੁਰਾਕਾਂ ਦੀ ਗੱਲ ਕਰ ਲੈਂਦੇ ਹਾਂ ਕਿ ਬੱਚਿਆਂ ਨੂੰ ਪ੍ਰੋਪਰ ਜੋ ਪ੍ਰੋਟੀਨ ਦੀ ਲੋੜ ਹੁੰਦੀ ਹੈ, ਪ੍ਰੋਪਰ ਖੁਰਾਕ ਦੀ ਲੋੜ ਹੁੰਦੀ ਹੈ, ਉਹ ਨਾ ਤਾਂ ਮਾਂ ਦੇ ਜ਼ਰੀਏ ਮਿਲ ਸਕਦੀ ਹੈ, ਅਤੇ ਬਾਕੀ ਜੇ ਬੱਚਾ ਖੁਦ ਵੀ ਖਾਣ ਦੇ ਸਮਰੱਥ ਹੈ, ਖੁਦ ਵੀ ਖਾ ਸਕਦਾ, ਤਾਂ ਖੁਰਾਕਾਂ ਇੰਨੀਆਂ ਵਧੀਆ ਨਹੀਂ ਹੈਗੀਆਂ। ਬਾਕੀ ਇੱਕ ਹੋਰ ਵੀ ਆਪਾਂ ਨਜ਼ਲੇ ਦੀ ਗੱਲ ਕਰਦੇ ਹੁੰਦੇ ਹਾਂ ਕਿ ਨਜ਼ਲਾ ਵੱਧ ਹੁੰਦਾ ਹੈ ਨਾ, ਤਾਂ ਉਹਦੇ ਨਾਲ ਵੀ ਇੱਕ ਮੇਨ ਤਾਂ ਆਪਾਂ ਖੁਰਾਕ ਦੀ ਕਮਜ਼ੋਰੀ, ਸਿਹਤ ਦੀ ਕਮਜ਼ੋਰੀ ਦੀ ਗੱਲ ਕਰਦੇ ਹਾਂ। ਵੈਸੇ ਪੁਰਾਣੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬਹੁਤ ਸਾਰੇ ਬਜ਼ੁਰਗ ਇਹੋ ਜਿਹੇ ਹੁੰਦੇ ਸੀ ਜਿਨ੍ਹਾਂ ਦੇ 50+ ਤੋਂ ਜਾ ਕੇ ਕਿਤੇ ਚਿੱਟੇ ਆਉਣੇ ਸ਼ੁਰੂ ਹੁੰਦੇ ਸੀ, ਤਾਂ ਆਪਾਂ ਸਮਝ ਸਕਦੇ ਹਾਂ ਕਿ ਖੁਰਾਕਾਂ ਚੰਗੀਆਂ ਹੋਣਗੀਆਂ ਉਸ ਵੇਲੇ, ਉਹਦਾ ਜਿਹੜਾ ਸਾਡਾ ਵਰਤਣ ਦੀਆਂ ਚੀਜ਼ਾਂ ਸੀ ਸਾਰੀਆਂ ਵਧੀਆ ਹੋਣਗੀਆਂ, ਵਧੀਆ ਲੈਵਲ ਦੀਆਂ ਹੋਣਗੀਆਂ। ਅੱਜ ਕੱਲ੍ਹ ਕੁਛ ਵੀ ਵਰਤਦੇ ਹਾਂ ਕੈਮੀਕਲ ਵਾਲੀ ਚੀਜ਼ ਵਰਤਦੇ ਹਾਂ, ਆਪਾਂ ਕੁਛ ਖਾਂਦੇ ਹਾਂ ਉਹਨਾਂ ਦੇ ਵਿੱਚ ਵੀ ਬਹੁਤ ਸਾਰੀ ਮਿਲਾਵਟ ਹੁੰਦੀ ਹੈ, ਤਾਂ ਉਹਨੇ ਸਾਡੇ ਸਰੀਰ ਨੂੰ ਪ੍ਰੋਪਰ ਜੋ ਸਾਨੂੰ ਤੱਤ ਦੀ ਲੋੜ ਹੁੰਦੀ ਹੈ ਨਹੀਂ ਮਿਲਦੇ, ਤਾਂ ਕਾਰਨ ਮੈਨੂੰ ਲੱਗਦਾ ਕਿ ਇਹੀ ਜ਼ਿਆਦਾ ਹੋਊਗਾ ਕਿ ਬੱਚਿਆਂ ਦੇ ਬਹੁਤ ਛੋਟੀ ਉਮਰ ਦੇ ਵਿੱਚ ਜਿਹੜੇ ਚਿੱਟੇ ਆਉਣੇ ਸ਼ੁਰੂ ਹੋ ਜਾਂਦੇ ਆ। ਔਰ ਬਜ਼ੁਰਗ ਹੀ ਦੇਖੀਏ, ਜੇਕਰ ਆਪਾਂ 60 ਸਾਲ ਦੀ ਉਮਰ ਤੱਕ ਬਜ਼ੁਰਗਾਂ ਦੇ ਜਿੰਨੇ ਧੌਲੇ ਆ ਉਹਨੇ ਅੱਜ ਕੱਲ੍ਹ ਸਾਡੇ ਉਮਰ ਦੇ ਸਾਡੇ ਜਿਹੜੇ ਬੱਚੇ ਆ ਉਹਨਾਂ ਦੇ ਆਏ ਹੋਏ ਉਹਨੇ ਧੌਲੇ, ਇੱਥੇ ਸਭ ਤੋਂ ਜਿਹੜੀ ਪਹਿਲੀ ਗੱਲ ਤੁਸੀਂ ਰੱਖੀ ਵੀ ਹਾਂ ਇਹ ਜ਼ਰੂਰ ਹੈ ਕਿ ਸਾਡੀਆਂ ਖੁਰਾਕਾਂ ਅੱਜ ਦੀਆਂ ਉਸ ਤਰ੍ਹਾਂ ਦੀਆਂ ਨਹੀਂ ਰਹੀਆਂ। ਔਰ ਉੱਥੇ ਇੱਕ ਗੱਲ ਹੋਰ ਦੇਖੀ ਜਾਵੇ ਤਾਂ ਸਾਡੀ ਜਿਹੜੀ ਖਾਣ ਦੀ ਜਿਹੜੀ ਸਮਰੱਥਾ ਪਹਿਲਾਂ ਜਿਹੜੇ ਹੁੰਦੇ ਸੀ ਸਮੇਂ ਉਦੋਂ ਮਤਲਬ ਕਿ ਬੰਦੇ ਕੁਆਂਟਿਟੀ ਜਿਹੜੀ ਖਾਣੇ ਦੀ ਬਹੁਤ ਜ਼ਿਆਦਾ ਖਾ ਸਕਦੇ ਸੀਗੇ, ਦੁੱਧ ਘਿਓ ਮਤਲਬ ਕਿੰਨਾ ਕਿੰਨਾ ਡੋਲੂ ਡੋਲੂ ਦੁੱਧ ਦਾ ਸੋਰੀ ਘਿਓ ਦਾ ਅਤੇ ਕਿੰਨਾ ਕਿੰਨਾ ਦੁੱਧ ਪੀ ਜਾਂਦੇ ਸੀਗੇ, ਅਤੇ ਹੁਣ ਅਸੀਂ ਇੱਕ ਗਲਾਸ ਦੁੱਧ ਦਾ ਨਹੀਂ ਪੀ ਸਕਦੇ, ਅਤੇ ਉਹ ਚੀਜ਼ ਵੀ ਜਿਹੜੀ ਕੁਆਂਟਿਟੀ ਹੈ ਜਿਹੜੀ ਮਾਤਰਾ ਵੀ ਉਹ ਵੀ ਖਾਣੇ ਸਾਡੀ ਘਟੀ ਹੈ, ਜਿਸ ਤਰ੍ਹਾਂ ਉਹਦੀ ਜਿਹੜੀ ਮਿਲਾਵਟਖੋਰੀ ਦੀ ਤਾਂ ਸਾਡੀ ਸਮੱਸਿਆ ਹੈ ਹੀ ਹੈ, ਇਸ ਨਾਲ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ। ਜਿਸ ਤਰ੍ਹਾਂ ਅਸੀਂ ਵਾਲਾਂ ਦੀ ਹੁਣ ਸਾਡੇ ਚਿੱਟੇ ਵਾਲ ਹੋ ਜਾਂਦੇ ਨੇ, ਅਸੀਂ ਡਾਕਟਰੀ ਟ੍ਰੀਟਮੈਂਟ ਵੀ ਬਹੁਤ ਜ਼ਿਆਦਾ ਕਰਵਾਉਂਦੇ ਹਾਂ ਕਿਉਂਕਿ ਸਾਨੂੰ ਹਮੇਸ਼ਾ ਇਹ ਚਿੰਤਾ ਹੁੰਦੀ ਹੈ ਕਿ ਉਮਰ ਤੋਂ ਪਹਿਲਾਂ ਸਾਡੇ ਜਦੋਂ ਧੌਲੇ ਆ ਜਾਂਦੇ ਆ ਤਾਂ ਸਾਡੀ ਇਹ ਲੱਗਦਾ ਕਿ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਹੈ, ਜਦੋਂ ਕਿ ਅਜਿਹਾ ਨਹੀਂ ਹੁੰਦਾ। ਪਰ ਅਸੀਂ ਡਾਕਟਰੀ ਟ੍ਰੀਟਮੈਂਟ ਯੂਜ਼ ਕਰਦੇ ਹਾਂ, ਉਹਨਾਂ ਦੇ ਨਾਲ ਕੀ ਹੁੰਦਾ ਸਾਡੇ ਉਹ ਬੇਸ਼ੱਕ ਸਾਡੇ ਧੌਲੇ ਲੁਕ ਤਾਂ ਜਾਂਦੇ ਆ ਪਰ ਜਿਹੜੀ ਅਸਲ ਦੇ ਵਿੱਚ ਸਾਨੂੰ ਕਈ ਵਾਰ ਕੋਈ ਪ੍ਰੋਡਕਟ ਐਲਰਜੀ ਕਰ ਜਾਂਦਾ, ਕਈ ਵਾਰੀ ਸਾਨੂੰ ਹੋਰ ਸਮੱਸਿਆਵਾਂ ਵੀ ਪੈਦਾ ਹੋ ਜਾਂਦੀਆਂ ਨੇ। ਅਤੇ ਨਾਲ ਨਾਲ ਦੇਖਿਆ ਜਾਵੇ ਅਸੀਂ ਘਰ ਦੇ ਵਿੱਚ ਵੀ ਵਾਲ ਕਲਰ ਕਰਦੇ ਹਾਂ ਜਦੋਂ ਧੌਲੇ ਆ ਜਾਂਦੇ ਆ, ਘਰ ਦੇ ਵਿੱਚ ਅਸੀਂ ਡਾਈ ਯੂਜ਼ ਕਰਦੇ ਹਾਂ। ਬਿਲਕੁਲ, ਕਈ ਵਾਰ ਐਂ ਹੋ ਜਾਂਦਾ ਡਾਕਟਰ ਦਾ
ਟ੍ਰੀਟਮੈਂਟ ਲੈਣ ਦੀ ਬਜਾਏ ਅਸੀਂ ਸ਼ਾਰਟਕੱਟ ਮਾਰ ਦਿੰਦੇ ਹਾਂ, ਸ਼ਾਰਟਕੱਟ ਮਾਰ ਦਿੰਦੇ ਹਾਂ, ਅਸੀਂ ਘਰ ਦੇ ਵਿੱਚ ਕਲਰ ਲਿਆ ਕੇ ਉਹਨੂੰ ਕਰਵਾਉਣ ਲੱਗ ਜਾਂਦੇ ਹਾਂ, ਕਿਸੇ ਦੁਕਾਨਾਂ 'ਤੇ ਜਾ ਕੇ ਕਰਵਾਉਣ ਲੱਗ ਜਾਂਦੇ ਹਾਂ, ਅਤੇ ਸਭ ਤੋਂ ਪਹਿਲਾਂ ਜਿਹੜਾ ਅਸਰ ਦੇਖਣ ਨੂੰ ਮਿਲਦਾ ਇਸ ਚੀਜ਼ ਦਾ ਅੱਖਾਂ 'ਤੇ ਪੈਂਦਾ। ਬਿਲਕੁਲ, ਅੱਖਾਂ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਨਜ਼ਰ ਕਮਜ਼ੋਰ ਹੁੰਦੀ ਹੈ, ਤੁਹਾਡੀਆਂ ਅੱਖਾਂ ਦੇ ਨੀਚੇ ਜਿਹੜੇ ਡਾਰਕ ਸਪੋਟਸ ਕਹਿ ਦਿੰਦੇ ਹਾਂ ਆਪਾਂ, ਉਹ ਕਾਲੇ ਕਾਲੇ ਧੱਬੇ ਉਹ ਬਣਨੇ ਸ਼ੁਰੂ ਹੋ ਜਾਂਦੇ ਆ। ਜੇ ਕੰਟੀਨਿਊ ਅਸੀਂ ਉਸ ਚੀਜ਼ ਨੂੰ 5 ਸਾਲ 10 ਸਾਲ ਕਰਦੇ ਰਹਿੰਦੇ ਹਾਂ, ਤਾਂ ਸਭ ਤੋਂ ਪਹਿਲਾਂ ਜਿਹੜਾ ਨਜ਼ਰ ਘਟਣ ਦਾ ਕਾਰਨ ਉਹ ਸਾਡੇ ਵਾਲਾਂ ਨੂੰ ਲੱਗਣ ਵਾਲਾ ਕਲਰ ਹੁੰਦਾ। ਬਿਲਕੁਲ, ਜ਼ਿਆਦਾਤਰ ਆਪਾਂ ਇਹੀ ਦੇਖਦੇ ਹੁੰਦੇ ਹਾਂ, ਪਰ ਇਸ ਦਾ ਕੋਈ ਮੈਨੂੰ ਨਹੀਂ ਲੱਗਦਾ ਕਿ ਪ੍ਰੋਪਰ ਇਸਦਾ ਮਨਦੀਪ ਅੱਜ ਕੋਈ ਹੱਲ ਹੋ ਵੀ ਸਕਦਾ। ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਦੇਖੋ, ਜੇ ਹੁਣ ਬਹੁਤ ਛੋਟੀ ਉਮਰ ਦੇ ਵਿੱਚ 20 ਸਾਲ ਦੀ ਉਮਰ ਦੇ ਵਿੱਚ 15, 18, 30 ਸਾਲ ਦੀ ਉਮਰ ਦੇ ਵਿੱਚ ਜੇ ਆ ਰਹੇ ਆ, ਤਾਂ ਜਿਹੜੇ ਪੜਾਅ ਦੇ ਵਿੱਚ ਇਨਸਾਨ ਜਾ ਰਿਹਾ, ਉਸ ਪੜਾਅ ਦੇ ਵਿੱਚ ਵਾਲਾਂ ਦਾ ਉਹ ਕਲਰ ਵੀ ਬੰਦਾ ਚਾਹੁੰਦਾ ਹੈ ਕਿ ਮੈਂ ਆਪਣੀ ਉਮਰ ਨੂੰ ਸਹੀ ਪ੍ਰੈਜੈਂਟ ਕਰ ਸਕਾਂ, ਹੈ ਨਾ। ਜੇ ਵਾਈਟ ਆਉਣਗੇ ਤਾਂ ਬੰਦੇ ਨੂੰ ਲੁਕਾਉਣ ਦਾ ਹੋਰ ਕੋਈ ਤਰੀਕਾ ਵੀ ਨਹੀਂ ਹੈਗਾ। ਅਤੇ ਮੈਨੂੰ ਲੱਗਦਾ ਕਿ ਸਭ ਤੋਂ ਜਿਹੜੀ ਵਧੀਆ ਚੀਜ਼ ਹੈ, ਜੇ ਅਸੀਂ ਸ਼ਾਰਟਕੱਟ ਨਾ ਵੀ ਮਾਰੀਏ ਤਾਂ ਅਸੀਂ ਡਾਕਟਰ ਦੀ ਸਲਾਹ ਪਹਿਲਾਂ ਲਈਏ। ਡਾਕਟਰ ਜੋ ਸਾਨੂੰ ਉਹਦੇ ਬਾਰੇ ਗਾਈਡ ਕਰਦੇ ਹੈ, ਤਾਂ ਜੇ ਸਾਡਾ ਕੋਈ ਉਹਦਾ ਕੋਰਸ ਲੰਬਾ ਵੀ ਹੈ, ਕੋਈ 1-2 ਸਾਲ ਦਾ ਕੋਰਸ ਹੈ, ਸਾਨੂੰ ਕਰ ਲੈਣਾ ਚਾਹੀਦਾ ਹੈ, ਤਾਂ ਕਿ ਸਾਨੂੰ ਜਿਹੜੀ ਅਗਲੀ ਜ਼ਿੰਦਗੀ ਦੇ ਵਿੱਚ ਹੈ, ਸਾਨੂੰ ਕੋਈ ਜ਼ਿਆਦਾ ਇਹਦਾ ਖਾਮਿਆਜ਼ਾ ਨਾ ਭੁਗਤਣਾ ਪੈ ਸਕੇ। ਔਰ ਡਾਈ ਦੀ ਗੱਲ ਜਿਸ ਤਰ੍ਹਾਂ ਆਪਾਂ ਕਰਦੇ ਹਾਂ, ਅਸੀਂ ਡਾਈ ਕਰ ਲੈਂਦੇ ਹਾਂ ਘਰ ਦੇ, ਉਹਦੇ ਨਾਲ ਕੀ ਹੁੰਦਾ, ਸਾਡੀ ਜਿਹੜੀ ਸਕਿਨ ਹੈ, ਸਕਿਨ ਦੇ ਉੱਪਰ ਐਲਰਜੀ ਹੋ ਜਾਂਦੀ ਹੈ ਬਹੁਤ ਤਰ੍ਹਾਂ ਦੀ। ਅਤੇ ਨਾਲ ਨਾਲ ਦੇਖਿਆ ਜਾਵੇ, ਕਈਆਂ ਨੂੰ ਵੈਸੇ ਹੀ ਜਿੱਦਾਂ ਕੋਈ ਇਸ ਤਰ੍ਹਾਂ ਵਾਲ ਚਿੱਟਿਆਂ ਦੀ ਸਮੱਸਿਆ ਨਹੀਂ ਹੁੰਦੀ, ਵੈਸੇ ਹੀ ਸ਼ੌਕ ਵਜੋਂ ਵੀ ਬਹੁਤ ਜਣੇ ਡਾਈ ਕਰਦੇ ਆ ਬਹੁਤ ਲੋਕ। ਔਰ ਅੱਜ ਕੱਲ੍ਹ ਤਾਂ ਅਸੀਂ ਦੇਖਦੇ ਹਾਂ ਕਿ ਵਾਲਾਂ ਨੂੰ ਜਿੱਦਾਂ ਸ਼ੌਕ ਵਜੋਂ ਡਾਈ ਦੀ ਗੱਲ ਯਾਦ ਆ ਗਈ ਕਿ ਅਸੀਂ ਕਲਰ ਕਰਵਾਉਂਦੇ ਹਾਂ, ਖਾਸ ਕਰ ਰੰਗ ਬਿਰੰਗੇ, ਕੋਈ ਭੂਰਾ ਕਰਵਾ ਲੈਂਦਾ, ਕੋਈ ਹਰਾ ਕਰਵਾ ਲੈਂਦਾ, ਹੈ ਨਾ। ਹਾਂ, ਕੁੜੀਆਂ ਦੇ ਵਿੱਚ ਦੇਖਿਆ ਜਾਵੇ ਤੇ ਮੁੰਡਿਆਂ ਦੇ ਵਿੱਚ ਵੀ ਹੈਗਾ ਇਹ ਰੁਝਾਨ ਕਿ ਅਸੀਂ ਭੂਰਾ ਰੰਗ ਜਿੱਦਾਂ ਤੁਸੀਂ ਕਿਹਾ ਇਸ ਤਰ੍ਹਾਂ ਦੇ ਕਰਵਾਉਂਦੇ ਹਾਂ, ਥੋੜੇ ਥੋੜੇ ਵਿੱਚ ਵਾਲ ਕਰਵਾ ਲੈਂਦੇ ਹਾਂ। ਮਤਲਬ ਇਹ ਹੁੰਦਾ ਨਾ ਰਵੀ, ਉਹ ਗੱਲ ਹੋ ਗਈ, ਜਿਨ੍ਹਾਂ ਦੇ ਵਾਲ ਕਾਲੇ ਹੁੰਦੇ ਆ ਉਹਨਾਂ ਨੂੰ ਤਾਂ ਉਸ ਤਰ੍ਹਾਂ ਦੇ ਪਸੰਦ ਹੁੰਦੇ ਆ, ਤੇ ਜਿਨ੍ਹਾਂ ਦੇ ਆਲਰੇਡੀ ਵਾਲ ਇੱਦਾਂ ਦੇ ਹੁੰਦੇ ਆ ਕਿ ਭੂਰਾ ਥੋੜਾ ਜਿਹਾ ਵਾਲ ਬਰਾਊਨਿਸ਼ ਹੁੰਦੇ ਆ, ਉਹਨਾਂ ਨੂੰ ਕਾਲੇ ਵਾਲ ਪਸੰਦ ਹੁੰਦੇ ਆ। ਤੇ ਕਹਿੰਦੇ ਆ ਨਾ ਕਿ ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਹੈ ਸਾਨੂੰ ਉਹ ਚੀਜ਼ ਘੱਟ ਪਸੰਦ ਹੁੰਦੀ ਹੈ, ਜਿਹੜੀ ਦੂਸਰੇ ਸੰਤੁਸ਼ਟੀ ਸੰਤੁਸ਼ਟੀ ਨਹੀਂ ਨਾ ਹੁੰਦੀ। ਤੁਸੀਂ ਦੇਖੋ ਜਿਹੜੇ ਕਿਸੇ ਦੀ ਤਾਂ ਮਜਬੂਰੀ ਹੋ ਜਾਂਦੀ ਹੈ, ਹੁਣ ਜੇ ਮੈਂ ਕੈਮਰੇ ਸਾਹਮਣੇ ਮੇਰਾ ਦਰਸ਼ਕ ਦੇਖ ਰਹੇ ਹੋਣੇ, ਮੇਰੇ ਵੀ ਕਿਤੇ ਨਾ ਕਿਤੇ ਚਿੱਟੇ ਝਾਕੀ ਜਾਂਦੇ ਆ ਵਿੱਚ ਦੀ, ਤਾਂ ਇਹ ਕਿਸੇ ਨਾ ਕਿਸੇ ਦੀ ਤਾਂ ਮਜਬੂਰੀ ਹੋ ਜਾਂਦੀ ਹੈ। ਮੈਂ ਵੈਸੇ ਕਲਰ ਨਹੀਂ ਕਰਵਾਉਂਦਾ, ਮੈਂ ਲੈਂਦਾ ਟ੍ਰੀਟਮੈਂਟ ਡਾਕਟਰ ਤੋਂ, ਤਾਂ ਮੈਨੂੰ ਲੱਗਦਾ ਕਿ ਮੈਂ ਕੁਛ ਟਾਈਮ ਦੇ ਵਿੱਚ ਜਿਹੜਾ ਇਹਨੂੰ ਕਰ ਸਕਦਾ, ਐਡਜਸਟ ਕਰ ਸਕਦਾ। ਪਰ ਕੁਛ ਲੋਕ ਨਾ, ਜਿਵੇਂ ਮੈਂ ਗੱਲ ਕਰਦਾ ਸੀ ਮਜਬੂਰੀ ਦੀ, ਹੁਣ ਕੁਛ ਬੰਦੇ ਮਜਬੂਰੀ ਦੇ ਵਿੱਚ ਕਰ ਰਹੇ ਆ, ਉਹ ਸ਼ੌਂਕ ਨਾਲ ਕਰ ਰਹੇ ਆ। ਤੁਸੀਂ ਦੇਖੋਗੇ ਜਿਹੜੇ ਅੱਜ ਕੱਲ੍ਹ, ਪਹਿਲਾਂ ਤਾਂ ਹੁੰਦੀਆਂ ਸੀ ਨਾਈ ਦੀਆਂ ਦੁਕਾਨਾਂ ਬੋਲ ਦਿੰਦੇ ਸੀ ਆਪਾਂ, ਹੈ ਨਾ, ਤੇ ਅੱਜ ਕੱਲ੍ਹ ਸਲੂਨ ਹੋ ਗਏ। ਸਲੂਨ ਦੇ ਵਿੱਚ ਜਿਹੜੇ ਖੁਦ ਕੰਮ ਕਰਦੇ ਆ ਨਾ, ਪਹਿਲਾਂ ਤਾਂ ਉਹਨਾਂ ਦੇ ਵਾਲ 7-8 ਰੰਗਾਂ ਦੇ ਹੁੰਦੇ ਆ, ਇੱਧਰੋਂ ਹੋਰ ਕਲਰ ਲੱਗਾ, ਇੱਧਰੋਂ ਹੋਰ ਲੱਗਾ, ਵਿਚਾਲੇ ਹੋਰ ਲੱਗਾ, ਹੈ ਨਾ। ਉਹ ਚੀਜ਼ ਨੂੰ ਉਹ ਅਟਰੈਕਟ ਕਰਦੇ ਆ ਕਿ ਸਾਨੂੰ ਨੌਜਵਾਨ ਸਾਡੇ ਵੱਲ ਅਟਰੈਕਟ ਹੋਣ ਵੀ, ਦੇਖੋ ਅਸੀਂ ਇੰਨੇ ਕਲਰ ਦੇ ਕਰਕੇ ਰੱਖਦੇ ਹਾਂ ਤਾਂ ਤੁਸੀਂ ਵੀ ਕਰਵਾਓ, ਤਾਂ ਉਹਨਾਂ ਨੂੰ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਘਾਟਾ ਹੁੰਦਾ, ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਚੀਜ਼ ਦੇ ਨੁਕਸਾਨ ਕਿੰਨੇ ਕੁ ਹੈ, ਹੈ ਨਾ। ਜੇ ਅੱਜ ਉਹ ਠੀਕ ਹੈ, ਭਰ ਜਵਾਨੀ 'ਚ ਹੈ, ਰੰਗ ਬਿਰੰਗੇ ਵਾਲ ਕਰਵਾਈ ਜਾਂਦੇ ਆ, ਤਾਂ ਕੱਲ੍ਹ ਨੂੰ 2-4 ਸਾਲਾਂ ਤੱਕ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਅਸਰ ਜ਼ਰੂਰ ਸਿਹਤ 'ਤੇ ਦੇਖਣ ਨੂੰ ਮਿਲ ਸਕਦਾ ਹੁੰਦਾ। ਹਾਂ, ਇੱਕ ਚੀਜ਼ ਹੋਰ ਹੈ ਕਿ ਆਪਾਂ ਵੈਸੇ, ਮੈਂ ਵੀ, ਤੁਸੀਂ ਵੀ ਦੇਖੀਆਂ ਹੋਣਗੀਆਂ ਉਹ ਫੋਟੋਜ਼ ਕਿ ਕਟਿੰਗ ਕਰਵਾਉਂਦੇ ਆ ਨਾ ਕਿਤੇ, ਕੋਈ ਚੀਜ਼ ਉਹਨਾਂ ਨੇ ਬਣਵਾਈ ਹੁੰਦੀ ਹੈ ਕਟਿੰਗ ਕਰਵਾ ਕੇ, ਕਿਤੇ ਕੁਛ ਬਣਾਇਆ ਹੁੰਦਾ। ਹਾਂ, ਕੋਈ ਘੋੜਾ ਬਣਵਾ ਲੈਂਦਾ, ਕੋਈ ਦਿਲ ਬਣਵਾ ਲੈਂਦਾ, ਕੋਈ ਉਰਦੂ 'ਚ ਕੋਈ ਰੱਬ ਲਿਖਾ ਲੈਂਦਾ, ਕੁਛ ਮਾਂ ਲਿਖਾ ਲੈਂਦੇ ਆ, ਤਾਂ ਵਾਲਾਂ 'ਤੇ ਹੀ ਮੈਨੂੰ ਲੱਗਦਾ ਸਾਰੇ ਸ਼ੌਕ ਪੂਰੇ ਕਰੀ ਜਾਂਦੇ ਆ। ਲੋਕ ਜਿੰਨੇ ਮਰਜ਼ੀ ਆਪਾਂ ਗੱਲਾਂ ਕਰ ਲਈਏ ਬਿਮਾਰੀਆਂ ਪਿੱਛੇ, ਪਰ ਮੈਨੂੰ ਨਹੀਂ ਲੱਗਦਾ ਕਿ ਨੌਜਵਾਨਾਂ ਦੇ ਕੁਛ ਬਹੁਤ। ਆਪਾਂ ਮੁੜ ਤੋਂ ਇਸ ਵਾਲਾਂ ਦੀ ਸੰਭਾਲ 'ਤੇ ਗੱਲ ਕਰਦੇ ਹੋਏ, ਇੱਕ ਚੀਜ਼ ਹੋਰ ਹੈ ਕਿ ਅਸੀਂ ਵਾਲਾਂ ਨੂੰ ਧੋਂਦੇ ਹਾਂ, ਵੈਸੇ ਤਾਂ ਅਸੀਂ ਸੰਡੇ ਦੇ ਸੰਡੇ ਹੀ ਧੋਂਦੇ ਹਾਂ, ਪਰ ਕਈ ਵਾਰ ਕੀ ਹੁੰਦਾ, ਕਈ ਲੋਕ ਹੈਗੇ ਹਰ ਰੋਜ਼ ਵੀ ਵਾਲਾਂ ਨੂੰ ਧੋਂਦੇ ਨੇ ਹੈਗੇ। ਇਹ ਚੀਜ਼ ਵੀ ਬਹੁਤ ਵਧੀਆ ਕਿ ਸਾਨੂੰ ਵਾਲਾਂ ਨੂੰ ਹਰ ਰੋਜ਼ ਧੋਣਾ ਚਾਹੀਦਾ, ਨਹੀਂ ਹਰ ਰੋਜ਼ ਧੋ ਸਕਦੇ ਤਾਂ ਤੀਸਰੇ ਦਿਨੋਂ ਤਾਂ ਸਾਨੂੰ ਜ਼ਰੂਰ ਵਾਲ ਧੋਣੇ ਚਾਹੀਦੇ ਨੇ, ਹੈ ਨਾ। ਬਿਲਕੁਲ, ਜਿਹੜੇ ਮੈਨੂੰ ਮਨਦੀਪ ਤੁਹਾਡੀ ਗੱਲ ਰੋਕ ਰਿਹਾ, ਮੈਂ ਮੈਨੂੰ ਐਂ ਲੱਗਦਾ ਹੈ ਕਿ ਜਿਹੜਾ ਸਰੋਂ ਦਾ ਤੇਲ ਹੈ,
ਮੈਨੂੰ ਲੱਗਦਾ ਸਰੋਂ ਦਾ ਤੇਲ, ਔਰ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਨਾ ਲੱਸੀ ਨਾਲ ਨਹਾਉਂਦੇ ਹੁੰਦੇ ਸੀ, ਉਹਨਾਂ ਨੂੰ ਤੇਲ ਲਾਉਣ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਪੈਂਦੀ ਸੀ, ਔਰ ਲੱਸੀ ਦੇ ਵਿੱਚੋਂ ਕਈ ਤਰ੍ਹਾਂ ਦੇ ਇਹੋ ਜਿਹੇ ਤੱਤ ਮਿਲ ਜਾਂਦੇ ਆ ਜਿਹੜੇ ਸਾਨੂੰ ਵਾਲਾਂ ਦੇ ਵਿੱਚ ਜ਼ਰੂਰਤ ਹੁੰਦੀ ਹੈ। ਪਰ ਅੱਜ ਕੱਲ੍ਹ ਕੀ ਹੈ ਕਿ ਅਸੀਂ ਮਹਿੰਗੇ ਮਹਿੰਗੇ ਜਿਹੜੇ ਤੇਲ ਨੇ, ਮਹਿੰਗੇ ਮਹਿੰਗੇ ਸ਼ੈਂਪੂ ਨੇ, ਅਸੀਂ ਉਹਨਾਂ ਨੂੰ ਤਵੱਜੋ ਦਿੰਦੇ ਹਾਂ, ਉਹਨਾਂ ਦਾ ਵੀ ਕਿਤੇ ਨਾ ਕਿਤੇ ਸਾਡੇ ਵਾਲਾਂ ਦੀ ਸੁੰਦਰਤਾ ਨੂੰ, ਉਹਨਾਂ ਦੀ ਕੋਮਲਤਾ ਨੂੰ ਵਿਗਾੜਨ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦਾ ਵੀ ਸਹਿਯੋਗ ਰਹਿੰਦਾ। ਅਸੀਂ ਕਹਿ ਦਿੰਦੇ ਹਾਂ ਸਾਡੇ ਸਿਰ 'ਚ ਡੈਂਡਰਫ ਹੈਗਾ, ਜਿਹਨੂੰ ਆਪਾਂ ਸਿੱਕਰੀ ਕਹਿ ਦਿੰਦੇ ਹਾਂ, ਹੈ ਨਾ। ਤਾਂ ਜਿਹੜੇ ਮੈਨੂੰ ਲੱਗਦਾ ਉਦੋਂ ਲੱਸੀ ਨਾਲ ਨਹਾਉਂਦੇ ਸੀ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਸੀ ਕਿ ਸਾਡੇ ਸਿੱਕਰੀ ਵੀ ਆ ਸਕਦੀ ਜਾਂ ਡੈਂਡਰਫ ਵੀ ਆ ਸਕਦਾ। ਔਰ ਉਹ ਦੇਖਿਆ ਜਾਵੇ ਤਾਂ ਵਾਲ ਅੱਜ ਵੀ ਵੈਸੇ ਹੈਗੇ ਆ ਪਿੰਡਾਂ ਦੇ ਵਿੱਚ, ਬਹੁਤ ਲੋਕ ਜਿਹੜੇ ਲੱਸੀ ਦੀ ਵਰਤੋਂ ਕਰਦੇ ਵਾਲ ਧੋਣ ਲਈ, ਔਰ ਉਹਨਾਂ ਦੇ ਵਾਲ ਵਾਕਈ ਇੰਨੇ ਮਤਲਬ ਖੂਬਸੂਰਤ ਹੈ, ਇੰਨੇ ਸੋਹਣੇ ਕਾਲੇ ਵਾਲ ਹੁੰਦੇ ਆ ਅਤੇ ਅਸੀਂ ਦੇਖ ਕੇ ਹੈਰਾਨ ਹੋ ਜਾਂਦੇ। ਪਰ ਅਸੀਂ ਕਈ ਵਾਰ ਹੁਣ ਜਿਵੇਂ ਕਹਿੰਦੇ ਮਾਡਰਨ ਜ਼ਮਾਨਾ ਆ ਗਿਆ, ਅਸੀਂ ਇਹ ਚੀਜ਼ਾਂ ਨੂੰ ਪਸੰਦ ਹੀ ਨਹੀਂ ਕਰਦੇ ਹੈਗੇ, ਸ਼ਾਰਟਕੱਟ ਦੀ ਜਿਵੇਂ ਹੁਣ ਤੇਲ ਹੈ, ਤੇਲ ਅਸੀਂ ਹੁਣ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਆ ਚੁੱਕੇ ਆ ਮਾਰਕੀਟ ਦੇ ਵਿੱਚ, ਜਿੰਨੇ ਮਹਿੰਗੇ ਤੋਂ ਮਹਿੰਗੇ ਦੇਖੀਏ ਅਸੀਂ ਪ੍ਰੋਡਕਟ ਆ ਚੁੱਕੇ ਆ, ਪਰ ਅਸੀਂ ਫਿਰ ਵੀ ਦੇਖੀਏ ਤਾਂ ਜਿਹੜੀ ਸਰੋਂ ਦਾ ਤੇਲ ਹੈ ਉਹਦੇ ਵਰਗੀ ਕੋਈ ਰੀਸ ਕੋਈ ਰੀਸ ਨਹੀਂ। ਬਿਲਕੁਲ, ਸਰੋਂ ਦਾ ਤੇਲ ਅਸੀਂ ਵਰਤਦੇ ਹਾਂ ਵਾਲਾਂ ਦੇ ਉੱਪਰ, ਜਿਵੇਂ ਨਹਾਉਣ ਤੋਂ ਪਹਿਲਾਂ ਜੇਕਰ ਘੰਟਾ ਦੋ ਘੰਟੇ ਵਰਤਿਆ ਜਾਵੇ ਤਾਂ ਜਿਹੜੇ ਵਾਲਾਂ ਦੀ ਵੈਸੇ ਵੀ ਮਜ਼ਬੂਤੀ ਵੱਧਦੀ ਹੈ ਅਤੇ ਨਾਲ ਨਾਲ ਜਿਹੜੇ ਵਾਲ ਕਾਲੇ ਵੀ ਬਹੁਤ ਹੁੰਦੇ ਹੈਗੇ, ਅਤੇ ਇਸੇ ਲਈ ਕਹਿੰਦੇ ਕਿ ਤੀਸਰੇ ਦਿਨੋਂ ਸਾਨੂੰ ਵਾਲਾਂ ਨੂੰ ਜ਼ਰੂਰ ਧੋਣਾ ਚਾਹੀਦਾ ਜੇਕਰ ਅਸੀਂ ਰੋਜ਼ ਨਹੀਂ ਧੋ ਸਕਦੇ। ਔਰ ਇਸ ਦੇ ਨਾਲ ਨਾਲ ਕਈ ਵਾਰ ਇੱਕ ਹੁੰਦਾ ਕੁੜੀਆਂ ਦੇ ਵਿੱਚ ਕਿ ਦੋ ਮੂੰਹੇ ਵਾਲ ਆ ਗਏ ਆ, ਅਤੇ ਕਹਿੰਦੇ ਕਿ ਉਹ ਮਤਲਬ ਕੱਟਣੇ ਪੈਂਦੇ ਆ, ਦੋ ਮੂੰਹੇ ਵਾਲ ਆ ਗਏ, ਕੁੜੀਆਂ ਪਸੰਦ ਨਹੀਂ ਕਰਦੀਆਂ, ਤੁਹਾਨੂੰ ਪਤਾ ਇਸ ਚੀਜ਼ ਨੂੰ? ਨਹੀਂ, ਮੈਨੂੰ ਘੱਟ ਪਤਾ। ਹਾਂ, ਸਾਡੇ ਵਾਲਾਂ ਦਾ ਪਤਾ। ਹਾਂ, ਅਤੇ ਮਤਲਬ ਮੈਂ ਵੀ ਕਹਿ ਦਿੰਦੀ ਹਾਂ ਕਿ ਇਸ ਤਰ੍ਹਾਂ ਕਿੱਦਾਂ ਵੀ ਦੋ ਮੂੰਹੇ ਵਾਲ, ਵਾਲਾਂ ਦੀ ਤਾਂ ਬਣਤਰ ਆਪਣੀ ਹੁੰਦੀ ਹੈ, ਦੋ ਮੂੰਹੇ ਆ ਚਾਹੇ ਇੱਕ ਮੂੰਹੇ ਵਾਲ ਹੈ, ਮਤਲਬ ਮੈਨੂੰ ਵੀ ਕਈ ਵਾਰ ਹੈਰਾਨੀ ਹੁੰਦੀ ਹੈ। ਚਲੋ, ਮੈਨੂੰ ਇਹ ਚੀਜ਼ ਪਤਾ ਨਹੀਂ ਸੀ, ਮੈਨੂੰ ਵੀ ਮਤਲਬ ਕਿ ਬਾਅਦ 'ਚ ਪਤਾ ਲੱਗੀ ਹੈ ਹੁਣ ਕਿ ਕੁੜੀਆਂ ਇੱਦਾਂ ਵੀ ਕਰਦੀਆਂ ਕਿ ਉਹਨਾਂ ਨੂੰ ਕੱਟ ਦੇਣਾ ਚਾਹੀਦਾ ਜਿਹੜੇ ਦੋ ਮੂੰਹੇ ਵਾਲ ਹੁੰਦੇ ਆ, ਫਿਰ ਵਾਲ ਨਾ ਵੱਧਦੇ ਨਹੀਂ ਹੈਗੇ ਕਹਿੰਦੇ। ਅਤੇ ਬਹੁਤ ਵਧੀਆ ਲੱਗਦਾ ਕਿਉਂਕਿ ਵਾਲ ਸਾਡੀ ਜਿਹੜੀ ਪੂਰੀ ਸਰੀਰ ਦੀ ਸਾਡੀ ਖੂਬਸੂਰਤੀ ਵਾਲ ਨੇ। ਅਸੀਂ ਜੇਕਰ ਦੇਖਿਆ ਜਾਵੇ ਤਾਂ ਕੁੜੀਆਂ ਨੂੰ ਲੰਬੇ ਵਾਲ ਬਹੁਤ ਪਸੰਦ ਹੁੰਦੇ, ਪਰ ਅੱਜ ਕੱਲ੍ਹ ਦਾ ਟਾਈਮ ਥੋੜ੍ਹਾ ਇੱਦਾਂ ਦਾ ਆ ਗਿਆ, ਕਈਆਂ ਨੂੰ ਲੰਬੇ ਵਾਲ ਪਸੰਦ ਹੀ ਨਹੀਂ ਹੈਗੇ। ਤੁਸੀਂ ਦੋ ਮੂੰਹੇ ਵਾਲਾਂ ਦੀ ਗੱਲ ਕੀਤੀ ਆ, ਮੈਨੂੰ ਲੱਗਦਾ ਇਹ ਪਹਿਲਾਂ ਮਿਲਣ ਦਾ ਇਹੋ ਜਿਹਾ ਟ੍ਰੈਂਡ ਹੋਣਾ ਹੀ ਨਹੀਂ। ਪੁਰਾਣੇ ਬਜ਼ੁਰਗ ਜਿਹੜੇ ਹੁੰਦੇ ਸੀ ਉਹ, ਆਪਾਂ ਸਰੋਂ ਦੇ ਤੇਲ ਦੀ ਗੱਲ ਕੀਤੀ ਆ, ਤਾਂ ਉਹ ਘੰਟਾ ਘੰਟਾ ਪਹਿਲਾਂ ਤੇਲ ਨੂੰ ਚੱਸਦੇ ਸੀ, ਹੈ ਨਾ। ਅੱਧੇ ਦਰਸ਼ਕਾਂ ਨੂੰ, ਮੈਨੂੰ ਲੱਗਦਾ ਕੁਛ ਕੁ ਦਰਸ਼ਕਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਚੱਸਣਾ ਕੀ ਹੁੰਦਾ, ਤਾਂ ਤੇਲ ਉਹ ਸਰੋਂ ਦੇ ਤੇਲ ਨੂੰ ਲਾ ਕੇ ਚੰਗੀ ਤਰ੍ਹਾਂ ਆਪਣੀ ਚਮੜੀ ਦੇ ਵਿੱਚ ਸਮਾਉਂਦੇ ਸੀ, ਸਾਨੂੰ ਵਾਲਾਂ ਨੂੰ ਤਾਕਤ ਮਿਲਦੀ ਸੀ, ਉਹਦੇ ਨਾਲ ਕੋਈ ਡੈਂਡਰਫ ਵਰਗੀ ਕੋਈ ਚੀਜ਼ ਨਹੀਂ ਆਉਂਦੀ ਸੀ, ਅਤੇ ਵਾਲ ਦੋ ਮੂੰਹੇ ਤਾਂ ਕੀ, ਇੱਕ ਮੂੰਹੇ ਵੀ ਵਿਚਾਰੇ ਔਖੇ ਹੁੰਦੇ ਸੀਗੇ ਵੀ ਅਸੀਂ ਜਾਈਏ ਕਿੱਧਰ ਨੂੰ, ਉਹਨਾਂ ਦੀ ਸੇਵਾ ਹੀ ਇੰਨੀ ਹੁੰਦੀ ਸੀ। ਪਰ ਹੁਣ ਕੀ ਆ, ਸਾਡੇ ਸ਼ਾਰਟਕੱਟ ਬਹੁਤ ਜ਼ਿਆਦਾ ਹੋ ਗਏ ਸਾਡੇ, ਅਸੀਂ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੈ ਕਿ ਕੋਈ ਇੱਕ ਦੂਜੇ ਨਾਲ ਬੈਠ ਕੇ ਸਾਡੇ ਵਾਲਾਂ ਦੇ ਵਿੱਚ ਤੇਲ ਲਾ ਸਕੇ ਜਾਂ ਅਸੀਂ ਉਹਨਾਂ ਦੀ ਸੇਵਾ ਪ੍ਰੋਪਰ ਤਰੀਕੇ ਨਾਲ ਕਰ ਸਕੀਏ। ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਕਿਤੇ ਨਾ ਕਿਤੇ ਜ਼ਰੂਰ ਜਿਹੜੀਆਂ ਵਾਲਾਂ ਦੀ ਸੁੰਦਰਤਾ ਵਿਗਾੜਨ ਦੇ ਵਿੱਚ ਜ਼ਰੂਰ ਇਹ ਅਹਿਮ ਰੋਲ ਅਦਾ ਕਰੀ ਜਾਂਦੀਆਂ। ਜੀ, ਬਹੁਤ ਹੀ ਵਧੀਆ ਲੱਗਿਆ ਰਵੀ, ਅੱਜ ਤੁਸੀਂ ਵੀ ਬਹੁਤ ਵਧੀਆ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਔਰ ਜਿੰਨਾ ਕੁ ਮੇਰੇ ਜਿਹਨ ਦੇ ਵਿੱਚ ਸੀ ਵਾਲਾਂ ਨੂੰ ਲੈ ਕੇ ਮੈਂ ਵੀ ਸਾਂਝੀ ਕੀਤੀ ਹੈ। ਸੋ ਇਹ ਸੀ ਸਾਡਾ ਅੱਜ ਦਾ ਸਿਹਤ ਸੰਬੰਧੀ ਵਿਸ਼ਾ, ਜਿਹੜਾ ਵਾਲਾਂ ਦੀ ਸੰਭਾਲ ਅਸੀਂ ਤੁਹਾਡੇ ਲਈ ਲੈ ਕੇ ਆਏ ਸੀਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋ ਵਿਜਨ ਸਵੇਰਾ ਪ੍ਰੋਗਰਾਮ ਦੇ ਅਗਲੇ ਪੜਾਅ ਵੱਲ ਵੱਧਦੇ ਹੋਏ ਮਿਲਦੇ ਹਾਂ ਜੀ ਇੱਕ ਨਵੇਂ ਵਿਸ਼ੇ ਦੇ ਨਾਲ। ਜੀ, ਮੁੜ ਤੋਂ ਸਵਾਗਤ ਕਰਦੇ ਹਾਂ ਵਿਜਨ ਸਵੇਰਾ ਪ੍ਰੋਗਰਾਮ ਦੇ ਅੱਜ ਦੇ ਇਸ ਤੀਸਰੇ ਪੜਾਅ ਵਿੱਚ, ਜਿੱਥੇ ਅਸੀਂ ਇੱਕ ਵਿਸ਼ਾ ਲੈ ਕੇ ਆਉਂਦੇ ਹਾਂ, ਖੂਬਸੂਰਤ ਜਿਹਾ ਵਿਸ਼ਾ ਜਿਹੜਾ ਅਸੀਂ ਤੁਹਾਡੇ ਨਾਲ ਜਿਸ ਬਾਰੇ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਅੱਜ ਦਾ ਸਾਡਾ ਵਿਸ਼ਾ ਤੁਸੀਂ ਵੈਸੇ ਤੁਹਾਨੂੰ ਸਾਰਿਆਂ ਨੂੰ ਪਸੰਦ ਹੀ ਆਵੇਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਕਹਿੰਦੇ ਕਿ ਪੰਜਾਬੀ ਜਿਹੜੀ ਹੈਗੀ ਹੈ, ਪੰਜਾਬੀ ਭਾਸ਼ਾ ਬਹੁਤ ਅਮੀਰ ਮਾਂ ਬੋਲੀ ਹੈ, ਔਰ ਇਸੇ ਦੇ ਸੰਬੰਧ ਦੇ ਵਿੱਚ ਸਾਡਾ ਅੱਜ ਦਾ ਜਿਹੜਾ ਵਿਸ਼ਾ ਅਸੀਂ ਲੈ ਕੇ ਆਏ ਹਾਂ, ਵਿਸਰ ਰਹੇ ਪੰਜਾਬੀ ਅਖਾਣ। ਜਦੋਂ ਅਸੀਂ ਅਖਾਣਾਂ ਦੀ ਗੱਲ ਕਰਦੇ ਹਾਂ ਅੱਜ ਦੇ ਸਮੇਂ ਦੇ ਵਿੱਚ, ਤਾਂ ਦੇਖੀਏ ਰਵੀ, ਕਈਆਂ ਨੂੰ ਇਹ ਨਹੀਂ ਪਤਾ ਕਿ ਅਖਾਣ ਹੁੰਦਾ ਕੀ ਹੈ। ਬਹੁਤ ਘੱਟ, ਜਿਹੜੇ ਬੱਚੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਉਹਨਾਂ ਨੂੰ ਨਹੀਂ ਪਤਾ। ਹਾਂ, ਤੁਹਾਨੂੰ ਪਤਾ? ਮੈਂ ਅੰਗਰੇਜ਼ੀ 'ਚ ਨਹੀਂ ਨਾ ਪੜ੍ਹਿਆ। ਹਾਂ, ਫਿਰ ਠੀਕ ਹੈ, ਸਰਕਾਰੀ ਸਕੂਲਾਂ 'ਚ ਪੜ੍ਹਿਆ ਜੀ। ਸਾਡੇ ਅਸੀਂ ਦਾਦੇ ਪੜਦਾਦੇ ਦੇਖ ਲਈਏ ਜਾਂ ਫਿਰ ਉਹਨਾਂ ਤੋਂ ਪਿਛਲੇ ਸਾਡੇ ਬਜ਼ੁਰਗ ਦੇਖ ਲਈਏ, ਜਿਨ੍ਹਾਂ ਲਈ ਅਖਾਣ ਮਤਲਬ ਉਹ ਗੱਲਾਂ ਹੀ ਜ਼ਿਆਦਾਤਰ ਅਖਾਣਾਂ ਦੇ ਵਿੱਚ ਕਰਦੇ ਸੀਗੇ। ਬਿਲਕੁਲ, ਉਹ ਜਿੱਦਾਂ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਸ਼ਬਦ ਤਾਂ ਬਹੁਤ ਜ਼ਿਆਦਾ ਹੁੰਦੇ ਆ, ਅਸੀਂ ਸ਼ਬਦ ਬਹੁਤ ਵਰਤਦੇ ਹਾਂ, ਪਰ ਗੱਲ ਦਾ ਨਿਚੋੜ ਹੈ ਜਿਹੜਾ ਉਹ ਜਿਹੜਾ ਹੈਗਾ ਨਾ ਵੀ ਵੱਡਾ
ਜਿਵੇਂ ਕਹਿ ਦਈਏ ਇੰਨੀਆਂ ਗੱਲਾਂ ਕਰਕੇ ਵੀ ਸਾਡਾ ਸ਼ਬਦ ਦਾ ਅਸਲ ਪਤਾ ਨਹੀਂ ਲੱਗਦਾ ਵੀ ਗੱਲ ਕਹਿਣਾ ਕੀ ਚਾਹੁੰਦੇ ਆ, ਕਹਿਣਾ ਕੀ ਚਾਹੁੰਦੇ ਆ। ਬਿਲਕੁਲ, ਉਦੋਂ ਜਿਹੜੇ ਬਜ਼ੁਰਗ ਹੁੰਦੇ ਸੀ ਨਾ, ਬਜ਼ੁਰਗਾਂ ਨੇ ਮੈਨੂੰ ਲੱਗਦਾ ਅਖਾਣ ਬਣਾਈ ਤਾਂ ਸੀ ਕਿ ਜਿਹੜੇ ਤੁਹਾਡੀ ਗੱਲ ਬਹੁਤ ਲੰਬੀ ਹੁੰਦੀ ਹੈ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤਾਂ ਦੋ ਸ਼ਬਦਾਂ ਦੇ ਵਿੱਚ ਕਹਿ ਕੇ ਬੰਦੇ ਨੂੰ ਸਮਝਾ ਦਿੰਦੇ ਹੋ। ਬਿਲਕੁਲ, ਤੇ ਅਸੀਂ ਕੀ ਤੇ ਪਹਿਲਾਂ ਉਹੀ ਚੀਜ਼ ਹੈ ਤੁਹਾਡੀ ਕਿ ਜਿੱਦਾਂ ਹੁਣ ਆਪਾਂ ਇੰਨੇ ਸ਼ਬਦ ਵਰਤ ਕੇ ਵੀ ਆਪਣਾ ਪਤਾ ਨਹੀਂ ਲੱਗਦਾ ਕਿ ਹਾਂ ਕੀ ਗੱਲ ਕੀ ਕਹਿਣਾ ਚਾਹੁੰਦੇ ਹਾਂ, ਤੇ ਪਰ ਉਹ ਘੱਟ ਸ਼ਬਦਾਂ ਦੇ ਵਿੱਚ ਘੱਟ ਵਾਕਾਂ ਦੇ ਵਿੱਚ ਗੱਲ ਕਹਿ ਵੀ ਜਾਂਦੇ ਸੀ। ਤੇ ਕਈ ਵਾਰ ਕੀ ਹੁੰਦਾ ਸੀ, ਇਹੋ ਜਿਹੀ ਸਥਿਤੀ ਹੁੰਦੀ ਸੀ ਕਿ ਜੇਕਰ ਕਿਸੇ ਨੂੰ ਆਪਾਂ ਮਤਲਬ ਕਿ ਕੋਈ ਇੱਦਾਂ ਦੀ ਗੱਲ ਕਹਿਣੀ ਹੈ ਨਾ, ਤਾਂ ਬੰਦੇ ਨੂੰ ਗੱਲ ਕਹੀ ਵੀ ਜਾਂਦੀ ਸੀ ਪਿਆਰ ਨਾਲ, ਤੇ ਮੂਹਰਲੇ ਬੰਦੇ ਨੂੰ ਗੁੱਸਾ ਵੀ ਨਹੀਂ ਸੀ ਆਉਂਦਾ ਵੀ ਹਾਂ ਇਹਨਾਂ ਨੇ ਕਹਿ ਕੀ ਦਿੱਤਾ ਅਖਾਣ ਦੇ ਰਾਹੀਂ। ਤੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਕੀ ਕਰਦੇ ਹਾਂ, ਠਾਹ ਸੋਟਾ ਮਾਰਦੇ ਹਾਂ ਵੀ ਹਾਂ ਬੰਦਾ ਗਾਲੀ ਪੈ ਜਾਂਦਾ ਨਾਲ ਦੀ ਨਾਲ ਡਾਂਗੋ ਡਾਂਗੀ ਨਾਲ ਦੀ ਨਾਲ ਡਾਂਗੋ ਡਾਂਗੀ ਨਾਲ ਦੀ ਨਾਲ ਡਾਂਗੋ ਡਾਂਗੀ। ਤੇ ਇਸੇ ਲਈ ਪੰਜਾਬੀ ਸਾਹਿਤ ਦਾ ਅਜਿਹਾ ਰੂਪ ਅਖਾਣ ਜਿਹਨੂੰ ਕਿ ਸਾਡੇ ਜਿਹੜੇ ਲੋਕਾਂ ਦੀ ਲੋਕਧਾਰਾ ਦੀ ਜ਼ਿੰਦਗੀ ਦੇ ਜਿਹੜੇ ਤਜ਼ਰਬੇ ਹੈ, ਜਿਹੜੇ ਅਨੁਭਵ ਹੈ, ਉਹਨਾਂ ਨੂੰ ਇਸ ਮਤਲਬ ਕਿ ਤਰੀਕੇ ਨਾਲ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਅਖਾਣਾਂ ਦੇ ਰੂਪ ਦੇ ਵਿੱਚ, ਕਿ ਇਸ ਵਿਧੀ ਨਾਲ ਪੇਸ਼ ਕੀਤੇ ਜਾਂਦੇ ਘੱਟ ਸ਼ਬਦਾਂ ਦੀ ਵਰਤੋਂ ਹੁੰਦੀ ਹੈ, ਅਤੇ ਬਹੁਤ ਕੁਝ ਉਹਦੇ ਵਿੱਚ ਜ਼ਿੰਦਗੀ ਦੇ ਤਜ਼ਰਬੇ ਅਤੇ ਅਨੁਭਵ ਵੀ ਬਿਆਨ ਕੀਤੇ ਜਾਂਦੇ ਆ ਅਖਾਣਾਂ ਦੇ ਵਿੱਚ। ਅਖਾਣਾ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਹੈ, ਪਿੰਡਾਂ ਦੇ ਵਿੱਚ ਤਾਂ ਦੇਖਿਆ ਜਾਵੇ ਅੱਜ ਵੀ ਅਖਾਣਾਂ ਦੀ ਵਰਤੋਂ ਸਾਡੇ ਬਜ਼ੁਰਗ ਕਰਦੇ ਨੇ, ਪਰ ਥੋੜ੍ਹਾ ਜਿਹਾ ਜੇਕਰ ਦੇਖੀਏ ਪਿਛਲੇ ਸਮੇਂ ਦੇ ਨਾਲੋਂ ਇਹ ਚੀਜ਼ਾਂ ਘੱਟ ਗਈਆਂ ਨੇ, ਸ਼ਹਿਰਾਂ ਦੇ ਵਿੱਚ ਤਾਂ ਇਹ ਚੀਜ਼ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਬਿਲਕੁਲ, ਜਿਹੜੇ ਜਿਹੜੇ ਅਖਾਣ ਨੇ ਇਹਦਾ ਇਹਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਰੂਪਕ ਅੰਕ ਤੋਂ ਜੋ ਹੈ ਬਹੁਤ ਛੋਟੇ, ਜਾਣੀ ਕਿ ਤਿੱਖੇ, ਪਰ ਇਹਨਾਂ ਦੇ ਜੇ ਅਰਥ ਹੈ ਉਹ ਭਾਵ ਹੈ ਉਹ ਬਹੁਤ ਵੱਡੇ ਹੁੰਦੇ ਸੀ। ਬਿਲਕੁਲ, ਜਿਨ੍ਹਾਂ ਨੂੰ ਅਸੀਂ ਹੁਣ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਯੂਜ਼ ਤਾਂ ਕਰਦੇ ਹਾਂ, ਪਰ ਉਹੀ ਯੂਜ਼ ਕਰਦੇ ਹਾਂ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਬਣਾ ਗਏ, ਉਹਨਾਂ ਨੂੰ ਅੱਜ ਵੀ ਅਸੀਂ ਯੂਜ਼ ਬਹੁਤ ਕਰਦੇ ਹਾਂ ਆਮ ਜ਼ਿੰਦਗੀ ਦੇ ਵਿੱਚ ਸਾਡੇ। ਅੱਜ ਵੀ ਜੇ ਆਪਾਂ ਕਿਸੇ ਨੂੰ ਕਹਿਣਾ ਹੋਵੇ ਵੇ ਕਿ ਇਹ ਬੰਦਾ ਬਹੁਤ ਸ਼ਰਾਰਤੀ ਹੈ ਅਤੇ ਸਾਡੇ ਕੰਮ ਨਹੀਂ ਆ ਰਿਹਾ, ਤਾਂ ਆਪਾਂ ਉਹਨੂੰ ਕਹਿ ਦਿੰਦੇ ਹਾਂ ਕਿ ਡੰਡਾ ਪੀਰ ਵਿਗੜਿਆ ਤਿਗੜਿਆਂ ਦਾ, ਹੈ ਨਾ। ਉਹਦੇ ਵਿੱਚ ਕਿੰਨੀ ਕਿੰਨੀ ਛੋਟੀ ਗੱਲ ਦੇ ਵਿੱਚ ਸਾਰਾ ਕੁਛ ਕਿਹਾ ਗਿਆ ਕਿ ਇਹ ਬੰਦੇ ਦੀ ਸ਼ਖਸੀਅਤ ਕੀ ਹੈ, ਉਹਦੀ ਸ਼ਖਸੀਅਤ ਨੂੰ ਦੇਖ ਕੇ ਪੜ੍ਹ ਲਿਆ ਅਤੇ ਇਹ ਇਹਦਾ ਹੁਣ ਹੱਲ ਕੀ ਕੱਢਿਆ ਜਾ ਸਕਦਾ, ਇੱਕ ਲਾਈਨ ਦੇ ਵਿੱਚ ਦੱਸਤਾ ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਮਾਜ ਦੇ ਵਿੱਚ, ਸਾਡੇ ਬੱਚਿਆਂ ਨੂੰ ਸਾਹਿਤ ਦੇ ਵਿੱਚ ਪੜ੍ਹਾਈਆਂ ਵੀ ਜਾਂਦੀਆਂ, ਤਾਂ ਇਹਨਾਂ ਦਾ ਜੇ ਕਿਤੇ ਨਾ ਵਿਸਰ ਰਹੀਆਂ ਚੀਜ਼ਾਂ ਹੈ ਜਿਹੜੇ ਨਵੇਂ ਨਵੇਂ ਪੈਟਰਨ ਆ ਗਏ ਨਵੇਂ ਨਵੇਂ ਸਕੂਲਾਂ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਡੇ ਬੱਚਿਆਂ ਨੂੰ ਘੱਟ ਸਿੱਖਣ ਨੂੰ ਮਿਲਦੀਆਂ। ਬਿਲਕੁਲ, ਇੱਕ ਹੁੰਦਾ ਸੀ ਰਵੀ, ਹੁਣ ਵੀ ਅਸੀਂ ਵਰਤਦੇ ਹਾਂ ਉਹ ਚੀਜ਼ਾਂ, ਧੋਬੀ ਦਾ ਕੁੱਤਾ ਨਾ ਘਰਦਾ ਨਾ ਘਾਟਦਾ। ਬਿਲਕੁਲ, ਤੇ ਇੱਕ ਹੋਰ ਯਾਦ ਆ ਗਈ ਹੈ ਜਿੱਦਾਂ ਕਹਿੰਦੇ ਆ ਕਿ 100 ਹੱਥ ਰੱਸਾ ਸਿਰੇ ਤੇ ਗੰਢ, ਇਹ ਚੀਜ਼ ਦਾ ਕੀ ਮਤਲਬ ਭਾਵ ਹੈ ਵੀ 100 ਹੱਥ ਰੱਸਾ ਸਿਰੇ ਤੇ ਗੰਢ? ਇਹ ਤਾਂ ਭਾਵ ਤਾਂ ਮਨਦੀਪ ਬਹੁਤ ਵੱਡਾ ਹੈ ਨਾ, ਜੇ ਆਪਾਂ ਕੋਈ ਗੱਲ ਕਰ ਰਹੇ ਹਾਂ ਤਾਂ ਬੰਦੇ ਨੂੰ ਸਮਝਾਉਣ ਦੀ ਬਜਾਏ ਕਿ ਮੈਨੂੰ ਯਾਰ 5 ਮਿੰਟ ਲੱਗਣੇ ਆ ਵੀ ਮੈਂ ਆ ਬੰਦੇ ਦੀ ਸ਼ਖਸੀਅਤ ਕਿਵੇਂ ਦੱਸਾਂ, ਇਸ ਗੱਲ ਦਾ ਅੰਤ ਕਿਵੇਂ ਕਰਾਂ, ਤਾਂ ਉੱਥੇ ਮੈਨੂੰ ਲੱਗਦਾ ਇਹੀ ਯੂਜ਼ ਕੀਤਾ ਜਾ ਸਕਦਾ ਵੀ 100 ਹੱਥ ਰੱਸਾ ਸਿਰੇ ਤੇ ਗੰਢ, ਵੀ ਭਾਈ ਇਹਦਾ ਮਤਲਬ ਆਹ ਹੈ ਵੀ ਤੁਸੀਂ 100 ਹੱਥ ਰੱਸਾ ਫੜਿਆ ਤੇ ਗੰਢ ਉਹਦੀ ਸਿਰੇ ਤੇ ਹੈ, ਤੇ ਉਹਦਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਉਹ ਗੰਢ ਦਾ ਮਤਲਬ ਕੀ ਹੈ। ਬਿਲਕੁਲ, ਜਿਸ ਤਰ੍ਹਾਂ ਸਾਡੇ ਸਾਹਿਤਕਾਰਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਅਖਾਣਾਂ ਨੂੰ ਬਾਖੂਬੀ ਪੇਸ਼ ਕੀਤਾ, ਉਸੇ ਤਰ੍ਹਾਂ ਜੇਕਰ ਸਾਡੇ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ, ਸਾਡੇ ਜਿਹੜੇ ਪੀਰ ਫਕੀਰ ਜਿਹੜੇ ਵੀ ਹੋਏ, ਗੁਰੂ ਸਾਹਿਬਾਨ ਹੋਏ, ਉਹਨਾਂ ਦੇ ਜਿਹੜੀਆਂ ਤੁਕਾਂ ਸੀ, ਜਿਹੜੇ ਗੁਰਬਾਣੀ ਦੇ ਕੁਝ ਸ਼ਬਦ ਸੀਗੇ, ਉਹਨਾਂ ਨੇ ਹੌਲੀ ਹੌਲੀ ਅਖਾਣਾਂ ਦਾ ਰੂਪ ਲੈ ਲਿਆ, ਜਿਸ ਤਰ੍ਹਾਂ ਉਹਦੇ ਵਿੱਚੋਂ ਹੈ ਕਿ ਮਨ ਜੀਤੇ ਜਗਜੀਤ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਤੁਕਾਂ ਸਾਡੀ ਜ਼ਬਾਨ 'ਤੇ ਅਖਾਣਾਂ ਦੇ ਰੂਪ ਵਿੱਚ ਆ ਗਈਆਂ ਅੱਜ ਦੇ ਸਮੇਂ ਦੇ ਵਿੱਚ। ਸੋ ਬਹੁਤ ਵਧੀਆ ਲੱਗਦਾ, ਪਰ ਸ਼ੁਰੂਆਤ ਜਿਹੜੀ ਇਹਨਾਂ ਚੀਜ਼ਾਂ ਦੀ ਹੈ ਉਹ ਸਾਡੇ ਗੁਰੂ ਸਾਹਿਬਾਨਾਂ ਤੋਂ ਹੀ ਹੋਈ ਹੈ, ਕਿਉਂਕਿ ਉਹਨਾਂ ਦੇ ਤੋਂ ਬਾਅਦ ਹੀ ਜਿਹਨੇ ਸਾਹਿਤਕਾਰ ਹੋਏ ਨੇ, ਮਤਲਬ ਕਿ ਉਹਨਾਂ ਨੇ ਜਿਹੜੀ ਹੈਗੀ ਆਪਣੀ ਅਖਾਣਾਂ ਦੀ ਜਿਹੜੀ ਵਿਧੀ ਸ਼ੁਰੂ ਕੀਤੀ ਹੈਗੀ, ਕਿਉਂਕਿ ਸ਼ੁਰੂਆਤ ਉੱਥੋਂ ਹੋਈ ਹੈ। ਹਾਂ, ਉਸ ਤੋਂ ਬਾਅਦ ਜਿਹੜੇ ਸਾਡੇ ਅਕਸਰ ਹੀ ਆਪਾਂ ਸੁਣਦੇ ਹਾਂ ਵਾਰਿਸ ਸ਼ਾਹ, ਬੁੱਲੇ ਸ਼ਾਹ, ਉਹਨਾਂ ਨੇ ਵੀ ਆਪਣੇ ਸਾਹਿਤ ਦੇ ਵਿੱਚ ਜੋ ਕੁਝ ਉਹਨਾਂ ਨੇ ਲਿਖਿਆ ਉਹਨਾਂ ਦੇ ਵਿੱਚ ਯੂਜ਼ ਕੀਤੇ, ਅਖਾਣ ਯੂਜ਼ ਕੀਤੇ ਆ, ਉਹਨਾਂ ਦੇ ਲਿਖੀਆਂ ਹੋਈਆਂ ਗੱਲਾਂ ਅਖਾਣ ਬਣ ਗਈਆਂ। ਜਿਵੇਂ ਆਪਾਂ ਕਹਿ ਲਈਏ ਵਾਰਿਸ ਸ਼ਾਹ ਨਾ ਆਤਾ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਸ ਤੋਂ ਬਾਅਦ ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਬਜ਼ੁਰਗ ਕੁਛ ਕੁ ਬਜ਼ੁਰਗਾਂ ਦੇ ਵਿੱਚ ਇਹ ਕੁਆਲਿਟੀ ਹੁੰਦੀ ਸੀ ਕਿ ਉਹ ਜੋ ਚੀਜ਼ ਗੱਲ ਨੂੰ ਸਮਝਾਉਣ ਵਾਸਤੇ ਜਿੰਨੀ ਲਾਈਨ ਉਹਨਾਂ ਨੇ ਬੋਲਤੀ ਉਹ ਕੁਝ ਸਮੇਂ ਬਾਅਦ ਅਖਾਣ ਬਣ ਕੇ ਸਾਹਮਣੇ ਆ ਜਾਂਦੀ ਸੀ, ਸਾਰੀ ਦੁਨੀਆ ਉਹਨੂੰ ਵਰਤਣ ਲੱਗ ਜਾਂਦੀ ਸੀ। ਤਾਂ ਇਹ ਚੀਜ਼ਾਂ ਜਿਹੜੀਆਂ ਸਾਡੇ ਸਮਾਜ 'ਚੋਂ ਮੈਨੂੰ ਨਹੀਂ ਲੱਗਦੀਆਂ ਕਿ ਕਦੇ ਬਿਲਕੁਲ ਖਤਮ ਹੋਣਗੀਆਂ,
ਕਿਉਂਕਿ ਸਾਡੀ ਜ਼ਿੰਦਗੀ ਦੇ ਨਾਲ ਨਾਲ ਚੱਲਦੀਆਂ ਪਈਆਂ ਬਹੁਤ ਸਾਰੇ ਉਦਾਹਰਣਾਂ, ਜਿਵੇਂ ਸਰਫਾ ਕਰਕੇ ਸੁੱਤੀ ਆਟਾ ਖਾ ਗਈ ਕੁੱਤੀ, ਛੱਜ ਤਾਂ ਬੋਲੇ ਛਾਣਨੀ ਵੀ ਬੋਲੇ, ਇਹ ਚੀਜ਼ਾਂ ਹਮੇਸ਼ਾ ਸਾਡੇ ਨਾਲ ਰਹਿੰਦੀਆਂ, ਅਸੀਂ ਦਿਨ ਦੇ ਵਿੱਚ ਕਿਤੇ ਨਾ ਕਿਤੇ ਯੂਜ਼ ਵੀ ਇਹਨਾਂ ਨੂੰ ਕਰਦੇ ਹਾਂ, ਬਿਲਕੁਲ ਖਤਮ ਹੋਣ ਦੀ ਗੱਲ ਨਹੀਂ। ਪਰ ਜਿਹੜੀ ਨਵੀਂ ਪੀੜ੍ਹੀ ਹੈ ਸਾਡੀ, ਉਹਨਾਂ ਕਿਤੇ ਨਾ ਕਿਤੇ ਉਹਨਾਂ ਨੂੰ ਸਮਝਾਉਣ ਦੀ ਲੋੜ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਵਾਉਣ ਦੀ ਲੋੜ ਆ, ਤਾਂ ਕਿ ਵਿਸਰ ਨਾ ਜਾਣ। ਜਿਵੇਂ ਕਿ ਕਹਿੰਦੇ ਆ ਕਿ ਪੱਟਿਆ ਪਹਾੜ, ਪਤਾ ਨਹੀਂ ਖੋਦਿਆ ਪਹਾੜ ਨਿਕਲੀ ਚੂਹੀਆ, ਹੈ ਨਾ, ਨਿਕਲਿਆ ਚੂਹਾ, ਤੇ ਉਹ ਚੀਜ਼ਾਂ ਜਿਹੜੀਆਂ ਹੈਗੀਆਂ। ਪਰ ਅਖਾਣਾ ਹੈ ਅੱਜ ਵੀ, ਪਰ ਮੈਨੂੰ ਲੱਗਦਾ ਰਵੀ ਇੱਕ ਜਿਵੇਂ ਜਿੱਦਾਂ ਹਰ ਚੀਜ਼ ਇੱਕ ਨਵਾਂ ਰੂਪ ਲੈ ਲੈਂਦੀ ਹੈ, ਅਖਾਣਾ ਨੇ ਵੀ ਮਤਲਬ ਕਿ ਇੱਦਾਂ ਹੌਲੀ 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 ਇੱਕ ਰੂਪ ਬਦਲ ਲੈਣਾ, ਨਵਾਂ ਰੂਪ ਸਾਡੇ ਸਾਹਮਣੇ ਆ ਜਾਣਾ ਗਾ। ਤੇ ਪਰ ਅਸੀਂ ਕੀ ਕਹਿੰਦੇ ਹਾਂ ਕਿ ਬੇਸ਼ੱਕ ਨਵੇਂ ਰੂਪ 'ਚ ਸਾਹਮਣੇ ਆ ਜਾਣ, ਪਰ ਜਦੋਂ ਉਹ ਚੀਜ਼ ਵਿਸਰ ਜਾਂਦੀ ਹੈ ਤਾਂ ਬਹੁਤ ਦੁੱਖ ਹੁੰਦਾ। ਅਸੀਂ ਤਾਂ ਕਹਿੰਦੇ ਹਾਂ ਕਿ ਇਹ ਚੀਜ਼ ਹੈ ਜਿਹੜੀ ਹੋਂਦ ਹੈ ਜਿਹੜੀ ਅਖਾਣਾ ਦੀ ਬਣੀ ਰਹੇ, ਪਰ ਅੱਜ ਦੇ ਟਾਈਮ ਵਿੱਚ ਵੀ ਜੇਕਰ ਅਸੀਂ ਸਾਡੇ ਬਜ਼ੁਰਗਾਂ ਕੋਲ ਬੈਠੀਏ ਤਾਂ ਸਾਨੂੰ ਅਸੀਂ ਇਹਨਾਂ ਚੀਜ਼ਾਂ ਬਾਰੇ ਜਾਣੀਏ, ਅਖਾਣਾ ਕੀ ਹੁੰਦੇ ਆ, ਮੁਹਾਵਰੇ ਕੀ ਹੁੰਦੇ ਆ, ਇਹਨਾਂ ਚੀਜ਼ਾਂ ਬਾਰੇ ਜਾਣੀਏ, ਤਾਂ ਮੇਰਾ ਖਿਆਲ ਸਾਡਾ ਬਹੁਤ ਵੱਡਾ ਯੋਗਦਾਨ ਹੋਵੇਗਾ ਸਾਡੀ ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦੇ ਲਈ। ਬਿਲਕੁਲ ਬਿਲਕੁਲ। ਔਰ ਅੱਜ ਇਹ ਅਖਾਣਾ ਦੇ ਮਹੱਤਵ ਨੂੰ ਅਸੀਂ ਸਮਝਦੇ ਹੋਏ ਸਾਡਾ ਅੱਜ ਦਾ ਜਿਹੜਾ ਅਸੀਂ ਤੁਹਾਡੇ ਲਈ ਵਿਸ਼ਾ ਲੈ ਕੇ ਆਏ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਡਾ ਅੱਜ ਦਾ ਵਿਜ਼ਨ ਸਵੇਰਾ ਸ਼ੋਅ ਪਸੰਦ ਕੀਤਾ ਹੋਵੇਗਾ। ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਸਫ਼ਰ 'ਤੇ ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਵਿਸ਼ਿਆਂ ਦੇ ਨਾਲ, ਸਿਹਤ ਸੰਬੰਧੀ ਵੀ ਕੁਝ ਵਿਸ਼ੇ ਤੁਹਾਡੇ ਨਾਲ ਲੈ ਕੇ ਆਉਂਦੇ ਹਾਂ, ਅਸੀਂ ਵਿਚਾਰ ਵੀ ਲੈ ਕੇ ਆਉਂਦੇ ਹਾਂ। ਸੋ ਤਦ ਤੱਕ ਲਈ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਦੁਨੀਆ ਭਰ ਦੀਆਂ ਤਾਜ਼ਾ ਤਰੀਨ ਖਬਰਾਂ ਅਤੇ ਮਨੋਰੰਜਨ ਭਰਪੂਰ ਪ੍ਰੋਗਰਾਮਾਂ ਦਾ ਲਾਹਾ ਲੈਣ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ ਵਿਜ਼ਨ ਪੰਜਾਬ ਟੀਵੀ, ਤੇ ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਵੀ।